जस्ट भी देख रहे हो तुसी, मैं के पी सिंह टू द पॉइंट में तुहाड़ा सब का स्वागत करता हूँ। केंद्र सरकार नाल छेवें गेड़ की बैठक हो रही है, तो इस बैठक के नाल नाल सत्त गेड़ आ जिहड़े वो मुकम्मल हो जाएंगे। एक गेड़ आ वह गैर रस्मी सी, जिहड़ा गृह मंत्री नाल बैठक हुई सी। इस सब दे चाले छे गेड़ की बैठक में कौन किन्ना अगे वध्या, कौन किन्ना अगे तुरिया, बहुत सारे सवाल है। चार नुकाती एजेंडा किसान जथेबंदी वालों दिता गया सीगा। चार नुकाती एजेंडे के विचाले जिहड़े बिजली सोध बिल है, तो पराली वाला ऑर्डीनेंस है, उस ते केंद्र सरकार थोड़ा जा पिछे हटन नूं तैयार दिखती पई है, पर तीन खेती कानून है उस नूं रद्द करन लई केंद्र सरकार फिलहाल तैयार नहीं है। साडा सवाल इक ही होवेगा, खेती कानूनां ते केंद्र मजबूर क्यों? कुछ चंगी तस्वीर भी उतों सामने आई हैं, पर इस सब के विचारे सवाल एक पूछा जाएगा। वड्डा सवाल असं ये पूछा कि खेती कानून रद्द होना केंद्र सरकार को की नुकसान होगा। इस सवाल पर चर्चा करा पैनल साडा मौजूद है, उन्होंने तारुफ करा रहे हैं। राजीव गदारा स्वराज इंडिया दे हरियाणा के इंचार्ज है, जय किसान अंदोलन जुड़े हुए है, जिहड़ियां किसान जथेबंदियां बैठक कर दी पे लगातार, तो उनकी जी रणनीति तैयार होंगी उनके राजीव गदारा हरां का भी योगदान हैगा, इस करके उन्होंने सद राजीव गदारा तुहाड़ा बहुत स्वागत है। दीवान अमित अरोड़ा भारतीय जनता पार्टी के बुलारे है, पंजाब बीजेपी के लिए तो कौमी बीजेपी के लिए एक वक्री स्थिति हैगी है, खेती कानूनों का मामला जिहड़ा किसान अंदोलन का मामला है, तो दीवान अमित अरोड़ा हरां का टेक की रहिंदा समझ की कोशिश करा। दीवान अमित अरोड़ा तुहाड़ा बहुत स्वागत है जी। हरदीप सिंह किंगरा कांग्रेस के स्पोक्सपर्सन है, हरदीप सिंह किंगरा ने सरकारां दे नाल भी काम किया, तो उन्होंने पता सरकार किस तरीके नाल काम करती हैं, पर पंजाब में जिस तरीके नाल कांग्रेस सरकार काम करती है वो सब दे विचाले बीजेपी इन्हां ते इल्जाम भी बहुत ला रही है, पर खेती कानूनों ते इस वक्त जिहड़ा रेड़का हैगा वो किवें टुटेगा, डेडलॉक किवें टुटेगा, वो हरदीप सिंह किंगरा समझ की कोशिश। किंगरा साहब बहुत स्वागत है सर तुहाडा भी, सारिआं नूं सति श्री अकाल जी। सति श्री अकाल सारिआं नूं, सति श्री अकाल। इस सब दे विचाले अपडेट यह हैगी है कि अगले दौर की भी गलबात हो सकती है। राजीव गदारा जी, सब तो पहला सवाल तुहानूं करना चाहूंगा, राजीव गदारा मामला कित्थे अटकिया पिया हुण? सर मामला तो बड़े दिनों तो अटकिया पिया है, हुण कित्थे अटकिया? ये सरकार दी शुरू तो नीयत जिहड़ी सी, खास करके नीयत नूं होर ज्यादा उन्होंने एक्सपोज किया, एक्सप्रेस किया सुप्रीम कोर्ट जाने दे मामला जाने तो बाद, कि सरकार बार बार यह कह सकी असीं किसानां नाल गल करन नूं तैयार हां, किसान नहीं कर रहे, फिर यह कह के एक माहौल बनाया जाए। इस करके तुसीं वेख्या होणा बड़ा सारा गोदी मीडिया जिहनूं कहिंदे ने, जिहड़ा सरकार दे नाल सरकार दी आवाज़ सुण के बोलदा है, उन्हें लगातार यह गल्लां चलाईआं कि जी किसान किसी की गल नहीं सुनना चाहते, किसान गल ही नहीं करना चाहते। असल गल है कि किसानां नूं यह कहा गया कि तुसीं आपदा एजेंडा दसो, कदों मीटिंग करनी है, किन्ने बजे कित्थे करनी है दसो। किसानां ने विधिवत मीटिंग करके सारी ऑर्गनाइजेशन ने एक चार सूत्री एजेंडा दिता, जिहड़ा पहला सीगा कि तीन एक्ट जिहड़े ने अपनाए जा सकते हैं, चर्चा। तीजा जिहड़ा एयर पोल्यूशन पराली कानून पराली भी जोड़िया गया, जिहदे एक करोड़ रुपए सजा जुर्माना पांच साल की सजा तक का प्रावधान है, पराली बाहर किया जाए, वह पराली के मामले कि लागू ना हो, एजेंडा। तो चौथा सस्ती बिजली जरा किसानों मिलती है उन्होंने खत्म करने की जी साजिश थी, जो तौर तरीके अपना रही है सरकार, जो प्रस्ताव लेके आई है, जो कानून बना जा रही है, वह चर्चा। किसानों ने कहा यह चार मुद्दों पर चर्चा होनी चाहिए है, तो ऐसे क्रम से चर्चा होनी चाहिए है, ये उन्होंने बहुत साफ किया। सरकार ने जो अज की मीटिंग का न्योता दिता तो ही क्लीयर होने लग गया कि सरकार फिर अगे शब्दों की बाजीगरी कर रही है। सरकार ने कहा इन्हों मुद्दों से संबंधित मामलों से चर्चा की जाएगी, अज हुण लेटेस्ट मैं नहीं पता, पर जो ब्रेक हुई थी, लंच ब्रेक हुई थी, किसान आगू लंगर छक रहे थे आपका ले जाया, उदो किसानों ने जी गल हो रही थी उगा कि पहले हाफ दे जी मीटिंग है वह किसी भी सिटे तक पहुंचती नजर नहीं आ रही। सरकार जिस तरह पहला गल कर रही थी उसी तरह रास्ते से फिर हैगी, वह कह रहे थे कि उम्मीद करते हैं हले भी कि सरकार ने जरा कहा असी खुले मन नाल गल करांगे, उम्मीद है सरकार अगे खुले मन नाल गल करे, इतिहास बारे नहीं दसदा है सरकार। ठीक है, दीवान अमित अरोड़ा जी, सर मैं बहुत साधारण सवाल करूंगा, दीवान अमित अरोड़ा जी तुहाडे तो बड़े सवाल औखे किए जा रहे, मैं औखा सवाल नहीं ना मैनूं आउंदा सर, मैं सर एक सवाल कर रहा तुहानूं, जे खेती नूं रद्द हो जाणगे सर सरकार नूं की नुकसान हो जूगा? दीवान जी कि बड़ी लंबी प्रक्रिया है,
संसद ਦੇ ਵਿੱਚ ਬਿੱਲ ਪਾਸ ਹੋਇਆ, ਪਹਿਲੇ ਆਰਡੀਨੈਂਸ ਹੋਇਆ, ਫਿਰ ਪਾਸ ਹੋਇਆ। ਇਹ ਸਰਕਾਰ ਨੇ ਸੁਝਾਅ ਦਿੱਤਾ ਹੈ ਕਿ ਇੱਕ ਕਮੇਟੀ, ਇੱਕ ਸਮਿਤੀ ਬਣਾਤੀ ਜਾਏ ਔਰ ਉਸ ਸਮਿਤੀ ਦੀਵਾਨਾ ਮਤ ਰੋੜਾ ਜੀ, ਮੈਂ ਸਰ ਇਹ ਕਮੇਟੀ ਵਾਲਾ ਸਵਾਲ ਲੈ ਲੂੰਗਾ ਸਰ। ਇਹ ਇਸ ਤੋਂ ਪਹਿਲਾਂ ਵੀ ਏਜੰਡਾ ਆਇਆ ਸੀ ਸਰ ਕਮੇਟੀ ਵਾਲਾ, ਨਵਾਂ ਏਜੰਡਾ ਨਹੀਂ ਹੈਗਾ ਸਰ ਇਹ। ਦਵਾਨੰਦ ਰੋੜਾ ਜੀ, ਮੈਂ ਬੜਾ ਸਧਾਰਨ ਸਵਾਲ, ਮੈਂ ਪਹਿਲਾਂ ਹੀ ਕਿਹਾ ਸੀ ਬਹੁਤ ਸਧਾਰਨ ਸਵਾਲ ਕਰਦਾ ਸਰ, ਮੈਨੂੰ ਔਖਾ ਸਵਾਲ ਨਹੀਂ ਆਉਂਦਾ ਗਾ। ਖੇਤੀ ਕਾਨੂੰਨ ਰੱਦ ਹੋਣ ਨਾਲ ਕੇਂਦਰ ਸਰਕਾਰ ਨੂੰ ਨੁਕਸਾਨ ਕੀ ਹੋਊਗਾ ਸਰ? ਦੇਖੋ, ਐਸਾ ਹੈ ਕਿ ਇਹ ਜਿਹੜੇ ਕਾਨੂੰਨ ਹੈਗੇ ਆ ਉਹ ਕਿਸਾਨਾਂ ਦੇ ਹਿੱਤ ਲਈ ਨੇ। ਰਾਜੀਵ ਜੀ ਬੈਠੇ, ਬੜੀ ਅੱਛੀ ਗੱਲ ਹੈ। ਮੈਂ ਰਾਜੀਵ ਜੀ ਨੂੰ ਪੁੱਛਣਾ ਚਾਹੁੰਦਾ ਕਿ ਕਿਸਾਨ ਜਿਸ ਵੇਲੇ ਪਿਆਜ਼ ਵੇਚਣ ਦਵਾਣਾ ਮਤਰੋੜਾ ਜੀ, ਸਰ ਰਾਜੀਵ ਜੀ ਨੂੰ ਪੁੱਛ ਲਿਓ ਸਰ, ਕਿਤੇ ਨਹੀਂ ਜਾਂਦੇ, ਇੱਥੇ ਬੈਠੇ ਆਪਣੇ ਕੋਲੇ, ਮੈਂ ਕਿਤੇ ਨਹੀਂ ਜਾਣ ਦਿੰਦਾ ਸਰ। ਮੈਂ ਤਾਂ ਤੁਹਾਨੂੰ ਸਵਾਲ ਸਿੰਪਲ ਕਰ ਰਿਹਾ ਸਰ, ਉਹਦਾ ਜਵਾਬ ਦੇ ਦਿਓ ਜੇ ਹੈਗਾ ਤਾਂ। ਵਿਚਕਾਰਲੇ 70 ਰੁਪਏ ਕਿੱਥੇ ਜਾਂਦੇ ਆ, ਮੈਨੂੰ ਰਾਜੀਵ ਜੀ ਸਮਝਾ ਦੇਣ ਸਰ। ਕੇਂਦਰ ਸਰਕਾਰ ਨੂੰ ਕੀ ਨੁਕਸਾਨ ਹੋਜੂਗਾ ਸਰ? 70 ਰੁਪਏ ਦਾ ਹਿਸਾਬ ਲੈ ਲਾਂਗੇ ਸਰ, 70 ਸਾਲਾਂ ਦਾ ਵੀ ਹਿਸਾਬ ਲੈ ਲਾਂਗੇ ਆਪਾਂ। ਦਵਾਣੇ ਮਤਰੋੜਾ ਜੀ, ਖੇਤੀ ਨੂੰ ਰੱਦ ਹੋਣ ਨਾਲ ਕੇਂਦਰ ਸਰਕਾਰ ਨੂੰ ਨੁਕਸਾਨ ਕੀ ਹੋਜੂਗਾ ਸਰ? ਭਾਈ ਸਾਹਿਬ, ਮੇਰੀ ਗੱਲ ਤਾਂ ਪੂਰੀ ਸੁਣ ਲਓ ਨਾ, ਮੇਰੀ ਗੱਲ ਪੂਰੀ ਕਹਿ ਲੈਂਦੇ ਹੋ ਤੁਸੀਂ, ਗੱਲ ਆਪਣੀ ਕੀਤੀ, ਮੈਂ ਪੂਰੀ ਗੱਲ ਮੈਨੂੰ ਰੱਖ ਲੈਂਦੇ ਹੋ। ਮੈਂ ਰਾਜੀਵ ਜੀ ਨੂੰ ਪੁੱਛਣੀ ਆ, ਮੈਨੂੰ ਦੱਸਣ ਵਿਚਕਾਰਲੇ 70 ਰੁਪਏ ਕਿੱਥੇ ਜਾਂਦੇ ਆ? ਬਾਜ਼ਾਰ 'ਚ ਪਿਆਜ਼ 80 ਰੁਪਏ ਵਿਕਦਾ, ਕਿਸਾਨ ਨੂੰ 10 ਰੁਪਏ ਮਿਲਦੇ ਆ। ਮੋਦੀ ਸਰਕਾਰ ਇਹ ਬਿੱਲ ਇਸ ਕਰਕੇ ਲੈ ਕੇ ਆਈ ਹੈ ਕਿ ਕਿਸਾਨ ਨੂੰ ਘੱਟੋ ਘੱਟ 30-40 ਰੁਪਏ ਮਿਲਣ, ਜੇ ਬਾਜ਼ਾਰ ਦੇ ਵਿੱਚ 80 ਰੁਪਏ ਪਿਆਜ਼ ਵਿਕਦਾ। ਤੇ ਤੁਸੀਂ ਇੱਕ ਮਿੰਟ ਰਾਜੀਵ ਦਾਰਾ ਜੀ, ਦਵਾਣਾ ਮਤਰੋੜਾ ਜੀ, ਤੁਸੀਂ ਕਿਹਾ ਵੀ ਕਿਸਾਨ ਨੂੰ ਵਿਚੋਲਿਆਂ ਤੋਂ ਮੁਕਤੀ ਦਿਵਾਉਣੀ ਹੈ, 70 ਰੁਪਏ ਕਿੱਥੇ ਜਾਂਦੇ ਆ, ਉਹ ਨਫਾ ਜਿਹੜਾ ਕਿਸਾਨ ਕੋਲ ਲੈ ਕੇ ਜਾਣਾ, ਇਹੀ ਕਹਿਣਾ ਚਾਹ ਰਹੇ ਹੋ ਨਾ ਸਰ ਤੁਸੀਂ? ਕੋਈ ਸ਼ਰਦ ਪਵਾਰ ਕੀ ਹੈ, ਸ਼ਰਦ ਪਵਾਰ 5 ਰੁਪਏ ਕਿਲੋ ਪਿਆਜ਼ ਲੈ ਕੇ ਤੇ ਬਾਜ਼ਾਰ 'ਚ 40 ਰੁਪਏ ਵੇਚਦਾ ਨਾਸਿਕ ਵਿੱਚ, ਔਰ ਉਹੀ ਪਿਆਜ਼ ਮੰਡੀ ਦੇ ਵਿੱਚ ਰਿਟੇਲ ਮਾਰਕੀਟ 'ਚ 80 ਰੁਪਏ ਵਿਕਦਾ। ਅੱਛਾ ਜੀ, ਚਲੋ, ਸ਼ਰਦ ਪਵਾਰ ਜੀ ਪਿਆਜ਼ ਵੇਚਦੇ ਆ, ਠੀਕ ਹੈ ਤੁਹਾਡੀ ਗੱਲ। ਐਸੇ ਲੋਕ ਹੀ ਜਿਹੜੇ ਆ ਇਹ ਵੱਡੇ ਵੱਡੇ ਕਾਰਪੋਰੇਟ ਆ, ਐਸੇ ਲੋਕ ਹੀ ਕਿਸਾਨਾਂ ਦਾ ਸ਼ੋਸ਼ਣ ਕਰ ਰਹੇ ਆ। ਠੀਕ ਠੀਕ ਹੈ ਸਰ, ਕਰ ਰਹੇ ਆ। ਠੀਕ ਹੈ ਸਰ, ਤੁਸੀਂ ਕਿਹਾ ਵੀ ਕਿਸਾਨਾਂ ਨੂੰ ਨਫਾ ਦਿਵਾਉਣਾ, ਸ਼ਰਦ ਪਵਾਰ ਹਨਾਂ ਦਾ ਤੁਸੀਂ ਜ਼ਿਕਰ ਕਰ ਲਿਆ, ਸ਼ਰਦ ਪਵਾਰ ਜੀ ਆਪੇ ਜਵਾਬ ਦੇ ਦੇਣਗੇ। ਦਵਾਨੰਦ ਤਰੋੜਾ ਜੀ, ਮੇਰਾ ਸਵਾਲ ਤੁਹਾਡੇ ਤੱਕ ਪਹੁੰਚਦਾ ਪਿਆ ਹੋਊਗਾ ਸ਼ਾਇਦ, ਮੈਂ ਤੁਹਾਡੀ ਤਸਵੀਰ ਤਾਂ ਮੈਨੂੰ ਨਹੀਂ ਦੇਖ ਪਾ ਰਹੀ ਹੁਣ। ਮੈਂ ਤੁਹਾਨੂੰ ਇੱਕ ਸਿੰਪਲ ਸਵਾਲ ਕੀਤਾ ਸੀ ਸਰ, ਕੇਂਦਰ ਸਰਕਾਰ ਨੂੰ ਨੁਕਸਾਨ ਕੀ ਹੋਜੂਗਾ ਸਰ? ਹੈਗਾ ਜਵਾਬ ਸਰ ਕਿ ਨਹੀਂ ਦੇਣਾ ਚਾਹੁੰਦੇ? ਦੀਵਾਨ ਜੀ, ਮੇਰੀ ਆਵਾਜ਼ ਪਹੁੰਚ ਰਹੀ ਹੈ ਤੁਹਾਡੇ ਤੱਕ? ਹਾਂਜੀ ਹਾਂਜੀ ਹਾਂਜੀ। ਕੇਂਦਰ ਸਰਕਾਰ ਨੂੰ ਸਰ ਕੀ ਨੁਕਸਾਨ ਹੋਜੂਗਾ ਖੇਤੀ ਕਾਨੂੰਨ ਜੇ ਰੱਦ ਹੋ ਗਏ ਤਾਂ ਸਰ? ਉਹ ਜੀ, ਕੇਂਦਰ ਸਰਕਾਰ ਨੂੰ ਨੁਕਸਾਨ ਨਹੀਂ, ਲੇਕਿਨ ਕਿਸਾਨਾਂ ਦਾ ਨੁਕਸਾਨ ਜ਼ਰੂਰ ਹੈ ਇਹਦੇ ਵਿੱਚ। ਚਲੋ ਠੀਕ ਹੈ, ਸ਼ੁਕਰ ਹੈ ਜੀ, ਤੁਸੀਂ ਜਵਾਬ ਤਾਂ ਦਿੱਤਾ। ਹਰਦੀਪ ਸਿੰਘ ਇੰਗਰਾ, ਮੈਂ ਆ ਰਿਹਾ ਜੀ ਗੁਰਦਾਰ ਤੁਹਾਡੇ ਕੋਲ। ਹਰਦੀਪ ਸਿੰਘ ਇੰਗਰਾ, ਇਹਨਾਂ ਨੇ ਕਿਹਾ ਕਿ ਸ਼ਰਦ ਪਵਾਰ ਆ ਜਿਹੜੇ ਉਹ ਗੰਢੇ ਇੰਨੇ ਭਾਅ 'ਤੇ ਵੇਚਦੇ, ਮੈਨੂੰ ਨਹੀਂ ਪਤਾ ਸਰ ਸ਼ਰਦ ਪਵਾਰ ਹੀ ਕੀ ਕੰਮ ਕਰਦੇ, ਮੈਂ ਤਾਂ ਉਹਨਾਂ ਨੂੰ ਸਿਆਸਤਦਾਨ ਵਜੋਂ ਜਾਣਦਾ ਹਰਦੀਪ ਸਿੰਘ ਇੰਗਰਾ ਸਰ, ਪਰ ਤੁਹਾਡੀ ਪਾਰਟੀ ਦੇ ਵਿੱਚੋਂ ਹੀ ਨਿਕਲੇ ਹੋਏ ਆਗੂ ਨੇ ਉਹ। ਸ਼ਰਦ ਪਵਾਰ ਹਨਾਂ ਦਾ ਬਿਆਨ ਵੀ ਆਇਆ ਸੀਗਾ ਕੱਲ੍ਹ ਪਰਸੋਂ, ਜੇ ਤੁਸੀਂ ਸੁਣਿਆ ਹੋਊਗਾ ਤਾਂ, ਉਹਨਾਂ ਨੇ ਕਿਹਾ ਸੀਗਾ ਵੀ ਤੁਸੀਂ ਪੋਲੀਟੀਕਲ ਪਾਰਟੀਆਂ 'ਤੇ ਨਾ ਪਾਓ, ਇਹ ਕਿਸਾਨ ਦਾ ਅੰਦੋਲਨ ਹੈ। ਸਰ ਇਹ ਪੋਲੀਟੀਕਲ ਪਾਰਟੀਆਂ 'ਤੇ ਫਿਰ ਪਾਇਆ ਜਾ ਰਿਹਾ ਹਰਦੀਪ ਸਿੰਘ ਇੰਗਰਾ, ਇਹ ਦੱਸਿਆ ਜਾ ਰਿਹਾ ਕਿ ਤੁਸੀਂ ਲੋਕ ਪਿੱਛੇ ਕਿਸਾਨ ਨਹੀਂ ਹੈਗੇ, ਕਿਸਾਨ ਅੰਦੋਲਨ ਨਹੀਂ ਕਰਦਾ ਪਿਆ। ਪਹਿਲਾਂ ਤਾਂ ਮੈਂ ਅਰੋੜਾ ਸਾਹਿਬ ਦੀ ਗੱਲ ਦਾ ਜਵਾਬ ਦੇ ਦਿਆਂ ਕਿ ਅੰਤਰਰਾਸ਼ਟਰੀ ਮਾਰਕੀਟ ਦੇ ਵਿੱਚ ਜਿਹੜਾ ਡੀਜ਼ਲ ਤੇ ਪੈਟਰੋਲ ਹੈ, ਕੱਚਾ ਤੇਲ 18-19 ਰੁਪਏ ਲੀਟਰ ਹੈ, ਸਾਨੂੰ 90 ਰੁਪਏ ਮਿਲਦਾ, ਬਾਕੀ ਦੇ ਪੈਸੇ ਕਿੱਥੇ ਜਾਂਦੇ ਆ? ਜਰਾ ਮੈਂ ਅਰੋੜਾ ਜੀ ਜਵਾਬ ਦੇਣ ਇਸ ਗੱਲ ਦਾ। ਇਹ ਜ਼ਰੂਰੀ ਹੈ, ਪਿਆਜ਼ਾਂ ਵਾਲਾ ਹਿਸਾਬ ਹੀ ਹੈ ਉਹਦਾ ਵੀ, ਡੀਜ਼ਲ ਤੇ ਪੈਟਰੋਲ ਦਾ। ਦੂਜੀ ਗੱਲ ਜਿਹੜੀ ਤੁਸੀਂ ਕੀਤੀ ਹੈ ਨਾ ਕੇਪੀ, ਜਿਸ ਤਰ੍ਹਾਂ ਕਿਸਾਨ ਲੀਡਰ ਜਿਹੜੇ ਆ ਕਿਸਾਨ ਅੰਦੋਲਨ ਨੂੰ ਗਦਾਰਾ ਵਰਗੇ ਜਾਂ ਯਾਦਵ ਜੀ ਵਰਗੇ ਜਾਂ ਰਾਜੇ ਵਾਲਾ ਵਰਗੇ ਇਹ ਸਾਰੇ ਜਿਹੜੇ ਗਾਈਡ ਕਰ ਰਹੇ ਆ, ਜਾਂ ਦਰਸ਼ਨ, ਡਾਕਟਰ ਦਰਸ਼ਨ ਵਰਗੇ ਇਹ ਜਿਹੜੇ ਗਾਈਡ ਕਰ ਰਹੇ ਆ, ਉਸੇ ਤਰ੍ਹਾਂ ਸਰਕਾਰ ਵੀ ਇਸ ਅੰਦੋਲਨ ਨੂੰ ਗਾਈਡ ਕਰ ਰਹੀ ਹੈ ਪਿੱਛੇ ਹਟ ਕੇ। ਦੇਖੋ ਤੁਸੀਂ, ਮੇਨ ਮੁੱਦਾ ਸੀਗਾ ਕਿਸਾਨੀ ਦੇ ਉੱਤੇ 3 ਕਾਨੂੰਨਾਂ ਨੂੰ ਰੱਦ ਕਰਾਉਣ ਦਾ, ਉਹਦੇ ਨਾਲ ਕਿਸਾਨ ਸਰਕਾਰ ਨੇ ਕਿਹਾ ਵੀ ਇਹ ਸਿਆਪਾ ਪਏਗਾ, ਉਹਨਾਂ ਨੇ ਦਵਾ ਦਵ ਆਰਡੀਨੈਂਸ ਜਾਰੀ ਕਰ ਦਿੱਤੇ 2 ਹੋਰ। ਉਹ ਆਰਡੀਨੈਂਸ ਇਸ ਕਰਕੇ ਜਾਰੀ ਕੀਤੇ ਸੀ ਵੀ ਇਹ ਜਿਹੜੀਆਂ ਮੰਗਾਂ ਨੇ ਦੋਵੇਂ ਵੀ ਇਨਕਲੂਡ ਕਰਾ ਲਈਏ ਕਿਸਾਨਾਂ ਦੀ ਮੰਗਾਂ ਦੇ ਵਿੱਚ। ਜਦੋਂ ਗੱਲਬਾਤ ਚੱਲੇਗੀ ਅਸੀਂ ਕਹਾਂਗੇ ਤੁਹਾਡੀਆਂ 2 ਗੱਲਾਂ ਅਸੀਂ ਮੰਨ ਲਈਆਂ। ਮੈਂ ਸਰਕਾਰਾਂ ਨੂੰ ਇਹੋ ਜਿਹੀਆਂ ਸਕੀਮਾਂ ਬਣਾਉਂਦੇ ਵੇਖ ਕੇ ਆਇਆ ਮੈਂ ਤੁਹਾਡੇ ਕੋਲੇ ਤਾਂ ਦੱਸਦਾ। ਉਹਨਾਂ ਨੇ ਕਿਹਾ ਵੀ ਆਪਾਂ 2 ਇਹਨਾਂ ਦੀਆਂ ਗੱਲਾਂ ਮੰਨ ਲਾਂਗੇ, ਕਹਿ ਦਿਆਂਗੇ ਤੁਹਾਡੀ ਪਰਾਲੀ ਵੀ ਬਾਹਰ ਕੱਢ ਦਿਆਂਗੇ, ਤੁਹਾਡੀ ਬਿਜਲੀ ਦਾ ਕਾਨੂੰਨ ਵੀ ਨਹੀਂ ਲਿਆਉਂਦੇ, ਤੇ ਬਾਕੀ ਤੀਜੀ ਗੱਲ ਤੇ ਆਪਾਂ ਆੜੇ ਰਹਾਂਗੇ। ਉਹ ਭਾਈ, ਮੇਨ ਮੁੱਦਾ ਤਾਂ 3 ਜਿਹੜੇ ਕਾਨੂੰਨ ਬਣਾਏ ਆ ਨਵੇਂ, ਉਹ ਹੈ ਨਾ ਤਾਂ ਬਿਜਲੀ ਦਾ ਮੁੱਦਾ ਮੇਨ ਹੈ ਤੇ ਨਾ ਹੀ ਪਰਾਲੀ ਦਾ ਮੁੱਦਾ ਮੇਨ ਹੈ। ਮੈਨੂੰ ਕਰ ਦਿਓ 1 ਕਰੋੜ ਰੁਪਇਆ ਜੁਰਮਾਨਾ, ਮੋਦੀ ਸਾਹਿਬ ਨੂੰ ਕਹਿ ਲਓ ਜਿੱਥੋਂ ਮਰਜ਼ੀ ਲੈ ਲਓ, ਮੇਰੇ ਕੋਲ ਤਾਂ 44 ਹੈ ਨਹੀਂ, ਮੈਂ ਤਾਂ 2.5 ਏਕੜ ਦਾ ਕਿਸਾਨ ਹਾਂ, ਮੈਂ ਪਰਾਲੀ ਵੀ ਸਾੜੂੰਗਾ ਤੇ ਮੈਨੂੰ 1 ਕਰੋੜ ਰੁਪਇਆ ਜੁਰਮਾਨਾ ਵੀ ਕਰਨੇ, ਕਿਹੜੀ ਕਾਨੂੰਨ ਕਹਿੰਦੇ ਕਰਨਾ ਹੈਗਾ? ਇਹ ਕਿਵੇਂ ਹੋ ਸਕਦਾ ਕਿ 1 ਕਰੋੜ ਰੁਪਇਆ ਜੁਰਮਾਨਾ ਹੋ ਜੇ? ਉਹ ਮੌਕਰੀ ਬਣਾਈ ਸੀ, ਇੱਕ ਸਰਕਾਰ ਦੀ ਚਾਲ ਸੀ, ਉਹ ਚਾਲ ਇਹ ਸੀਗੀ ਕਿ ਇਹ ਮੁੱਦਾ ਵਿੱਚ ਇਨਕਲੂਡ ਕਰ ਲੈਣਗੇ
ਅਸੀਂ ਇਹਨਾਂ ਦੇ ਆ ਦੋ ਤਿੰਨ ਮੁੱਦੇ ਮੰਨ ਲਾਂਗੇ ਤੇ ਪ੍ਰਣਾਲਾ ਉੱਥੇ ਦਾ ਉੱਥੇ ਹੀ ਰੱਖਾਂਗੇ। ਲੇਕਿਨ ਉਹ ਚਾਲ ਫੇਲ ਕਰਤੀ ਕਿਸਾਨੀ ਲੀਡਰਾਂ ਨੇ। ਮੈਂ ਦਾਤ ਦਿੰਦਾ ਯਾਦਵ ਜੀ ਨੂੰ, ਡਾਕਟਰ ਦਰਸ਼ਨ ਨੂੰ, ਰਾਜੇਵਾਲ ਸਾਹਿਬ ਨੂੰ, ਗਦਾਰਾ ਜੀ ਨੂੰ, ਸਾਰਿਆਂ ਨੂੰ। ਇਹ ਬਹੁਤ ਇੰਟੈਲੀਜੈਂਟਲੀ ਇਹਨੂੰ ਹੈਂਡਲ ਕਰ ਰਹੇ ਹੈ। ਪਹਿਲੀ ਵਾਰੀ ਭਾਰਤ ਦੇ ਵਿੱਚ ਕੋਈ ਐਜੀਟੇਸ਼ਨ ਜਿਹੜੀ ਹੈ ਉਹਨੂੰ ਹੱਥੋਂ ਬਾਹਰ ਨਹੀਂ ਹਾਲੇ ਤੱਕ ਜਾਣ ਦਿੱਤਾ। ਸਰਕਾਰ ਦੇ ਕਈ ਏਜੰਟ ਆ ਉੱਥੇ ਜਿਹੜੇ ਇਹਨੂੰ ਹੱਥੋਂ ਬਾਹਰ ਲਿਜਾਣਾ ਚਾਹੁੰਦੇ, ਕਿੰਗਰਾ ਸਾਹਿਬ, ਕਿੰਗਰਾ ਸਾਹਿਬ ਕਹਿਣਾ ਚਾਹੁੰਦੇ ਆ ਆਹ ਬੰਦ ਕਰ ਦਿਓ, ਉਹ ਬੰਦ ਕਰ ਦਿਓ, ਰਿਲਾਇੰਸ ਨਾਲ ਟੱਕਰ ਲੈ ਲਓ, ਇਹਦੇ ਟਾਵਰ ਸਾੜ ਦਿਓ। ਟਾਵਰ ਸਾੜਨ ਨਾਲ ਕਾਨੂੰਨ ਨਹੀਂ ਵਾਪਸ ਹੋਣੇ। ਤੇ ਯਾਦ ਰੱਖਿਓ ਮੇਨ ਮੁੱਦੇ ਤੋਂ ਨਾ ਭਟਕੋ ਜੇ ਕਿਸਾਨ ਲੀਡਰ ਹੈਗੇ ਆ। ਕਿੰਗਰਾ ਸਾਹਿਬ, ਕਿੰਗਰਾ ਸਾਹਿਬ ਮੇਰੀ ਪਾਰਟੀ ਦੀ ਗੱਲ ਕਰਦੇ ਹੋ ਤੁਸੀਂ ਕੇਪੀ, ਮੈਂ ਤੁਹਾਨੂੰ ਅੱਜ ਵੀ ਕਹਿ ਰਿਹਾ, ਪਹਿਲਾਂ ਵੀ ਕਈ ਵਾਰੀ ਆਖਿਆ, ਕਿਸਾਨੀ ਜਿਹੜੀ ਹੈ ਉਹ ਕਦੇ ਵੀ ਲਾਹੇਵੰਦ ਨਹੀਂ ਸੀ। ਇਹਨਾਂ ਕਾਨੂੰਨਾਂ ਤੋਂ ਪਹਿਲਾਂ ਵੀ ਲਾਹੇਵੰਦ ਨਹੀਂ ਸੀ ਤੇ ਇਹਨਾਂ ਕਾਨੂੰਨਾਂ ਤੋਂ ਬਾਅਦ 'ਚ ਵੀ ਲਾਹੇਵੰਦ ਨਹੀਂ ਹੈ। ਕਿਸਾਨੀ ਦੇ ਉੱਤੇ ਇੱਕ ਬਹੁਤ ਡੂੰਘੀ ਸੋਚ ਕਰਨ ਦੀ ਲੋੜ ਹੈ ਕਿ ਕਿਸਾਨੀ ਨੂੰ ਲਾਹੇਵੰਦ ਕਿਵੇਂ ਬਣਾਇਆ ਜਾਵੇ। ਸਵਾਮੀਨਾਥਨ ਨੇ ਐਡੀ ਮੋਟੀ ਰਿਪੋਰਟ ਲਿਖੀ ਹੈ, ਉਹ ਵੀ ਹਲੇ ਅੱਧ ਪਚਾਦੀ ਹੈ, ਰਹਿੰਦੀ ਹੈ। ਚਲੋ ਮੈਂ ਇੱਕ ਛੋਟਾ ਬ੍ਰੇਕ ਲੈਣਾ ਹਰਦੀਪ ਸਿੰਘ ਜੀ, ਮੈਂ ਇੱਕ ਛੋਟਾ ਬ੍ਰੇਕ ਲੈਣਾ ਸਰ। ਐਡਾ ਛੋਟਾ ਮੁੱਦਾ ਨਾ ਬਣਾਓ, ਠੀਕ ਹੈ ਸਰ। ਇਹ ਬਹੁਤ ਵੱਡਾ ਮੁੱਦਾ, ਨਾ ਤਾਂ ਇਹ ਗਾਇਕਾਂ ਦੇ ਹੱਕ ਦੀ ਗੱਲ ਹੈ ਤੇ ਨਾ ਹੀ ਇਹ ਕਿਸੇ ਐਕਟਰਾਂ ਦੇ ਹੱਥ ਦੀ ਗੱਲ ਹੈ। ਚਲੋ ਠੀਕ ਹੈ, ਛੋਟਾ ਬ੍ਰੇਕ ਲੈਣਾ ਸਰ। ਕਿੰਗਰਾ ਸਾਹਿਬ, ਕਿੰਗਰਾ ਸਾਹਿਬ ਰੁਕ ਜੀਏ, ਹੁਣ ਰੁਕ ਰਹੀਏ ਸਰ, ਰੁਕ ਜੀਏ ਸਰ, ਰੁਕ ਜੀਏ, ਰੁਕ ਜੀਏ ਸਰ। ਕਿੰਗਰਾ ਸਾਹਿਬ ਰੁਕ ਜਿਆ ਕਰੋ, ਰੁਕ ਜਿਆ ਕਰੋ ਸਰ, ਰੁਕ ਜਿਆ ਕਰੋ। ਇੱਕ ਛੋਟਾ ਬ੍ਰੇਕ ਲੈ ਲਈਏ, ਬ੍ਰੇਕ ਤੋਂ ਵਾਪਸ ਆਵਾਂਗੇ। ਖੇਤੀ ਕਾਨੂੰਨਾਂ ਤੇ ਕੇਂਦਰ ਮਜਬੂਰ ਕਿਉਂ? ਅਸੀਂ ਸਵਾਲ ਇੱਕੋ ਪੁੱਛ ਰਹੇ ਹਾਂ ਤੇ ਇਸ ਸਵਾਲ ਤੇ ਵਾਪਸ ਆ ਕੇ ਫਿਰ ਸਵਾਲ ਹੋਣਗੇ ਜ਼ਰੂਰ। ਚਲੋ ਅਸੀਂ ਇਹ ਪੁੱਛ ਰਹੇ ਚਰਚਾ ਵੀ ਖੇਤੀ ਕਾਨੂੰਨ ਰੱਦ ਹੋਣਾ ਕੇਂਦਰ ਸਰਕਾਰ ਨੂੰ ਕੀ ਨੁਕਸਾਨ ਹੋਵੇਗਾ? ਰਾਜੀਵ ਦਾਰਾ ਜੀ, ਦਿਵਾਨ ਅਮਿਤ ਅਰੋੜਾ ਜੀ ਨੇ ਕਿਹਾ ਕਿ ਕਿਸਾਨਾਂ ਦੇ ਹਿੱਤ ਲਈ ਅਸੀਂ ਫੈਸਲੇ ਕਰ ਰਹੇ ਹਾਂ, ਉਹ ਕਹਿੰਦੇ ਕੇਂਦਰ ਸਰਕਾਰ ਨੂੰ ਕੋਈ ਨੁਕਸਾਨ ਨਹੀਂ ਹੋਊਗਾ, ਸਿਰਫ ਕਿਸਾਨਾਂ ਦਾ ਹਿੱਤ ਸੋਚ ਰਹੇ ਹਾਂ ਅਸੀਂ, ਉਸ ਦੇ ਲਈ ਅੱਗੇ ਵੱਧ ਰਹੇ ਹਾਂ। ਰਾਜੀਵ ਦਾਰਾ ਸਰ, ਇਹ ਕਹਿ ਸਕਦੇ ਨੇ, ਪ੍ਰਧਾਨ ਮੰਤਰੀ ਜੀ ਤੋਂ ਲੈ ਕੇ ਮੰਤਰੀ ਜੀ ਲਗਾਤਾਰ ਕਹਿ ਰਹੇ ਨੇ, ਪਰ ਕਿਸਾਨ ਨੂੰ ਬਿਲਕੁਲ ਸਾਫ਼ ਦਿਸ ਰਿਹਾ ਹੈ। ਕਿਸਾਨ ਨੂੰ ਇਹ ਵੀ ਦਿਸ ਰਿਹਾ ਹੈ ਕਿ ਜਿਹੜਾ ਕਿਸਾਨ ਨੇ ਆਪਦੇ ਹਿੱਤ ਵਾਸਤੇ ਮੰਗਿਆ, ਬੜੀ ਦੇਰ ਤੋਂ ਸੰਘਰਸ਼ ਚੱਲ ਰਿਹਾ। ਪਹਿਲਾਂ ਪ੍ਰਾਈਵੇਟ ਬਿੱਲ ਵੀ ਪਾਰਲੀਮੈਂਟ ਦੇ ਵਿੱਚ ਪੇਸ਼ ਹੋਇਆ ਸੀ ਕਿ ਕਿਸਾਨਾਂ ਨੂੰ MSP ਤੇ ਖਰੀਦ ਦੀ ਗਾਰੰਟੀ ਦਿੱਤੀ ਜਾਵੇ ਤਾਂ ਕਾਨੂੰਨ ਬਣਾਇਆ ਜਾਵੇ। ਕਿਸਾਨਾਂ ਨੂੰ ਇਹਦੇ ਵਿੱਚ ਫਾਇਦਾ ਦਿਸ ਰਿਹਾ ਕਿ ਘੱਟੋ ਘੱਟ ਜਿਹੜੀ ਲਾਗਤ ਸਰਕਾਰ ਤੈਅ ਕਰਦੀ ਹੈ, ਮਿਨੀਮਮ ਸਪੋਰਟ ਪ੍ਰਾਈਸ ਜਿਹੜੀ ਤੈਅ ਕਰਦੀ ਹੈ, ਉਸ ਤੋਂ ਘੱਟ ਤੇ ਵੇਚਣ ਵਾਸਤੇ ਮਜਬੂਰ ਨਾ ਹੋਣਾ ਪਵੇ। ਇਹ ਇਹਨਾਂ ਨੇ ਕਾਨੂੰਨ ਨਹੀਂ ਬਣਾਇਆ। ਜੇ ਕਿਸਾਨਾਂ ਦੇ ਹਿੱਤ ਦੀ ਗੱਲ ਕਰਨੀ ਸੀ ਤੇ ਬਿਲਕੁਲ ਆਰਾਮ ਨਾਲ ਕਾਨੂੰਨ ਬਣਾਇਆ ਜਾ ਸਕਦਾ ਸੀ, ਉਹ ਤਾਂ ਨਹੀਂ ਬਣਾਇਆ। ਦੂਜੇ ਪਾਸੇ ਸਾਰੇ ਹਾਲਾਤ ਦੇ ਵਿੱਚੋਂ ਦੇਸ਼ ਦੀ ਜਿਹੜੀ ਜਿਸ ਪਾਸੇ ਇਕਨੋਮੀ ਜਾ ਰਹੀ ਹੈ ਤੇ ਆ ਕਾਨੂੰਨ ਵੀ ਜੇ ਦੇ ਮੁਤਾਬਿਕ ਆਏ ਨੇ, ਕਾਰਪੋਰੇਟ ਨੂੰ ਫਾਇਦਾ ਕਰਨ ਵਾਲੇ ਨੇ। ਹੋ ਸਕਦਾ ਹੈ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੂੰ ਹੁਣ ਕਾਰਪੋਰੇਟ ਦੇ ਵਿੱਚ ਕਿਸਾਨ ਦਿਸਣ ਲੱਗ ਪਏ ਹੋਣ। ਜਦੋਂ ਇਹ ਕਹਿ ਸਕਦੇ ਨੇ ਕਿ ਜਿਹੜੇ ਅੰਦੋਲਨ ਕਰ ਰਹੇ ਨੇ ਉਹ ਕਿਸਾਨ ਨਹੀਂ ਗੇ, ਉਹ ਕਿਸਾਨਾਂ ਦੀ ਆਵਾਜ਼ ਨਹੀਂ, ਜਾਂ ਕਿਤੇ ਥੋੜੇ ਜਿਹੇ ਕਿਸਾਨ ਨੇ ਜਿਹੜੇ ਇਹ ਗੱਲ ਕਹਿ ਸਕਦੇ ਨੇ, ਉਹ ਇਹ ਬਿਲਕੁਲ ਆਰਾਮ ਨਾਲ ਕਹਿ ਸਕਦੇ ਨੇ। ਕੇਪੀ ਜੀ, ਸਾਰਾ ਸਵਾਲ ਇਹ ਹੈ ਕਿ ਮੈਂ ਬਿਲਕੁਲ ਇਮਾਨਦਾਰੀ ਨਾਲ ਜਿਹੜਾ ਮੈਨੂੰ ਸਮਝ ਆਉਂਦਾ ਉਹ ਬੋਲਾਂ, ਕਿ ਮੈਂ ਉਹ ਬੋਲਾਂ ਜਿਹੜਾ ਇੱਕ ਤੈਅ ਕਰ ਲਿਆ ਸੀ ਕਾਰਪੋਰੇਟ ਨੂੰ ਸਪੋਰਟ ਕਰਨ ਵਾਸਤੇ, ਤੇ ਫਿਰ ਥੱਲੇ ਤੱਕ ਬੋਲਣਾ। ਮੈਨੂੰ ਲੱਗਦਾ ਅਰੋੜਾ ਜੀ ਦੀ ਗੱਲ ਉਸੇ ਲਾਈਨ ਦੇ ਉੱਤੇ ਹੈ, ਸਰਕਾਰ ਨੇ ਕਿਹਾ ਉਸੇ ਕੋਈ ਗੱਲ ਕਹਿ ਰਹੇ ਨੇ। ਸਰਕਾਰ ਨੂੰ ਕੋਈ ਨੁਕਸਾਨ ਨਹੀਂ ਹੋਣਾ ਇਹਨਾਂ ਨੇ ਮੰਨਿਆ। ਕਿਸਾਨਾਂ ਨੂੰ ਜੇ ਫਾਇਦਾ ਹੁੰਦਾ ਤੇ ਕੀ ਕਿਸਾਨ ਜਥੇਬੰਦੀਆਂ ਕੋਈ ਪਹਿਲੀ ਵਾਰ ਨਹੀਂ ਬਣੀਆਂ? ਪੰਜਾਬ ਦੀ ਜਥੇਬੰਦੀਆਂ ਕਿੰਗਰਾ ਜੀ ਜਾਣਦੇ ਨੇ, ਅਰੋੜਾ ਜੀ ਜਾਣਦੇ ਨੇ, ਤੁਸੀਂ ਵੀ ਜਾਣਦੇ ਹੋ, ਆਪਾਂ ਸਾਰਿਆਂ ਨੂੰ ਪਤਾ ਹੈ। ਸਾਲਾਂ ਸਾਲ ਦਾ ਉਹਨਾਂ ਦਾ ਸੰਘਰਸ਼ ਹੈ, ਕਿਸਾਨਾਂ ਦੇ ਵਿੱਚ ਲੈ ਕੇ ਰਹਿ ਕੇ ਉਹਨਾਂ ਲੜਾਈਆਂ ਲੜੀਆਂ ਨੇ। ਦੇਸ਼ ਦੇ ਵਿੱਚ ਕਿਸਾਨ ਜਥੇਬੰਦੀਆਂ ਨੇ ਉਹ ਜਦੋਂ ਆਵਾਜ਼ ਉਠਾ ਰਹੀਆਂ ਨੇ, ਉਹਨੂੰ ਦਿਸ ਰਿਹਾ ਕਿ ਆ ਨੁਕਸਾਨ ਨੇ। ਦੂਜੇ ਪਾਸੇ ਜੇ ਇਹ ਕਹਿ ਰਹੇ ਨੇ, ਇੱਕ ਬੜੀ ਮਜ਼ੇਦਾਰ ਗੱਲ ਹੈ, ਇਹ ਕਹਿੰਦੇ ਕਾਨੂੰਨ ਤਾਂ ਪੂਰੇ ਬਹੁਤ ਵਧੀਆ ਨੇ, ਪਰ ਫਿਰ ਦੂਜੇ ਪਾਸੇ ਇਹ ਵੀ ਕਹਿ ਦਿੰਦੇ ਨੇ, ਅੱਛਾ ਅੱਛਾ ਤੁਹਾਨੂੰ ਇਹ ਪ੍ਰਾਵਧਾਨ ਖਰਾਬ ਲੱਗਦੇ ਤੇ ਅਸੀਂ ਬਦਲ ਦਿੰਦੇ ਹਾਂ। ਇਹ ਜੇ ਬਦਲਣ ਦੀ ਗੱਲ ਕਰਦੇ ਨੇ, ਇਹਦੇ ਬੇਸਿਕ ਨੇ ਪ੍ਰੋਵੀਜ਼ਨਸ ਨੂੰ ਗਲਤ ਮੰਨ ਰਹੇ ਨੇ, ਪਰ ਕਿਸਾਨਾਂ ਦਾ ਇਹ ਕਹਿਣਾ ਹੈ ਕਿ ਇਹ ਕਿਸਾਨ ਤਿੰਨ ਕਾਨੂੰਨਾਂ ਦਾ ਏਜੰਡਾ ਹੀ ਗਲਤ ਹੈ, ਓਬਜੈਕਟ ਹੀ ਗਲਤ ਹੈ। ਓਬਜੈਕਟਿਵ ਜਿਹੜੇ ਕਿਸਾਨਾਂ ਦੇ ਪ੍ਰਤੀ ਨਹੀਂ, ਕਾਰਪੋਰੇਟ ਦੇ ਪ੍ਰਤੀ ਵਫਾਦਾਰੀ ਦਾ ਮਾਮਲਾ ਹੈ, ਇਸ ਕਰਕੇ ਇਹਨਾਂ ਨੂੰ ਵਾਪਸ ਲਓ। ਠੀਕ, ਅਰਜੀਵਦਾਰਾ ਠੀਕ ਠੀਕ ਹੈ, ਗੱਲਾਂ ਬਾਅਦ ਦੀਆਂ, ਪਹਿਲਾਂ ਤੇ ਕਾਨੂੰਨ ਦਾ। ਅਰਜੀਤ ਦਾਰਾ, ਇੱਕ ਇਹਨਾਂ ਨੇ ਹੋਰ ਪੁਆਇੰਟ ਚੁੱਕਿਆ ਸੀਗਾ, ਮੈਂ ਦਿਵਾਨ ਅਮਿਤ ਅਰੋੜਾ ਕੋਲ ਵਾਪਸ ਵੀ ਜਾਣਾ। ਇਹਨਾਂ ਨੇ ਕਿਹਾ ਸੀਗਾ ਕਮੇਟੀ ਬਣੂਗੀ ਇੱਕ, ਉਹ ਕਮੇਟੀ ਫੈਸਲਾ ਕਰ ਲੂਗੀ ਸਰ, ਉਸ ਕਮੇਟੀ 'ਤੇ ਤੁਸੀਂ ਰਾਜ਼ੀ ਹੋ? ਕਿਉਂਕਿ ਇਹ ਮੁੱਦਾ ਅੱਜ ਨਹੀਂ ਉੱਠਿਆ ਸਰ, ਪਹਿਲਾਂ ਵੀ ਉੱਠ ਚੁੱਕਿਆ। ਸਰ ਨਹੀਂ, ਤੁਸੀਂ ਵਿਚਾਰ ਕਰੋ, ਇਹਨਾਂ ਨੇ ਕਿਹਾ ਵੀ ਇੱਕ ਪ੍ਰਕਿਰਿਆ ਨਾਲ ਬਣਿਆ। ਪ੍ਰਕਿਰਿਆ ਕੀ ਸੀ ਕਾਨੂੰਨ ਨਾਲ ਬਣਨ ਦੀ? ਆਰਡੀਨੈਂਸ, ਕੋਰੋਨਾ ਦੇ ਵਿੱਚ ਆਰਡੀਨੈਂਸ ਆਇਆ ਸੀ, ਇਹ ਬਿਲਕੁਲ ਯਾਦ ਰੱਖਣਾ ਚਾਹੀਦਾ ਸਾਨੂੰ। ਕਾਨੂੰਨ ਪਹਿਲਾਂ ਉੱਥੇ ਬਣਿਆ, ਫਿਰ ਬਿੱਲ ਆਇਆ, ਫਿਰ ਬਿੱਲ ਪਾਸ ਹੋਇਆ ਤੇ ਕਾਨੂੰਨ ਬਣਿਆ, ਤੇ ਰਾਜ ਸਭਾ ਦੇ ਵਿੱਚ ਜਿਸ ਤਰ੍ਹਾਂ ਪਾਸ ਹੋਇਆ ਵੀ ਸਾਨੂੰ ਪਤਾ ਹੈ, ਇਹ ਵੀ ਯਾਦ ਰੱਖਣਾ ਚਾਹੀਦਾ ਹੈ। ਕਾਨੂੰਨ ਵਾਪਸ ਲੈਣ ਵਾਸਤੇ ਆਰਡੀਨੈਂਸ ਜਾਰੀ ਕਰਕੇ ਰਿਵੀਲ ਕੀਤਾ ਜਾ ਸਕਦਾ ਹੈ, ਸੈਸ਼ਨ ਵੀ ਬੁਲਾਇਆ ਜਾ ਸਕਦਾ ਹੈ। ਤੁਸੀਂ ਕਮੇਟੀ ਦੀ ਮੰਗ ਨੂੰ ਖਾਰਜ ਕਰਦੇ ਹੋ ਸਰ? ਕਮੇਟੀ ਦੇ ਏਜੰਡੇ ਨੂੰ ਖਾਰਜ ਕਰਦੇ ਹੋ? ਬਿਲਕੁਲ ਸਰ, ਖਾਰਜ ਇਸ ਕਰਕੇ ਕਰਦੇ ਹਾਂ, ਇਹਦੇ ਬਾਰੇ ਤਾਂ ਕੋਈ ਚਰਚਾ ਹੈ ਨਹੀਂ ਕਿ ਕਾਨੂੰਨ ਦਾ। ਨਹੀਂ, ਤੁਸੀਂ ਇੱਕ ਮਿੰਟ ਗੁਦਾਰਾ ਸਾਹਿਬ, ਆਪਾਂ ਥੋੜਾ ਜਿਹਾ
ਇਹਨੂੰ ਰਿਪੀਲ ਕਰਨ ਦੀ ਪ੍ਰਕਿਰਿਆਵਾਂ ਬਾਰੇ ਚਰਚਾ ਹੋ ਸਕਦੀ ਹੈ? ਕਿਸਾਨਾਂ ਨੇ ਇਹ ਕਿਹਾ ਸਰਕਾਰ ਉਹਦੇ ਵਿੱਚ ਕਮੇਟੀ ਦੀ ਗੱਲ ਕਿੱਥੋਂ ਲੈ ਆਈ ਅਚਾਨਕ? ਠੀਕ ਹੈ ਸਰ, ਕੋਰਟ ਦੇ ਵਿੱਚ ਜਦੋਂ ਕਮੇਟੀ ਦੀ ਗੱਲ ਆਈ ਹੋਈਆਂ ਤੇ ਇਹਨਾਂ ਦੇ ਸੋਲਿਸਟਰ ਜਨਰਲ ਤੇ ਦੂਜੀ ਗੱਲ ਕਹੀ ਸੀ, ਤੁਹਾਨੂੰ ਯਾਦ ਹੋਏਗਾ ਸੁਪਰੀਮ ਕੋਰਟ ਨੇ ਪੁੱਛਿਆ ਸੀ ਕਿ ਤੁਸੀਂ ਜਦੋਂ ਤੱਕ ਇਹਦੇ ਕਾਨੂੰਨ ਬਾਰੇ ਅਸੀਂ ਵਿਚਾਰ ਕਰੀਏ ਉਦੋਂ ਤੱਕ ਕਿ ਤੁਸੀਂ ਕਾਨੂੰਨਾਂ ਨੂੰ ਲਾਗੂ ਹੋਣ ਤੋਂ ਰੋਕ ਸਕਦੇ ਹੋ? ਉਹਦੇ ਬਾਰੇ ਸੋਲਿਸਟਰ ਜਨਰਲ ਨੇ ਕਿਹਾ ਨਹੀਂ ਜੀ ਇਹਦਾ ਨਹੀਂ ਹੋ ਸਕਣਾ। ਜਦੋਂ ਕਿ ਅਟਾਰਨੀ ਜਨਰਲ ਕਹਿ ਰਹੇ ਸੀ ਮੈਂ ਪੁੱਛਾਂਗਾ, ਇਹ ਤਾਂ ਹਾਲਾਤ ਹੈ। ਠੀਕ ਠੀਕ ਹੈ ਸਰ, ਠੀਕ ਹੈ ਠੀਕ ਹੈ ਠੀਕ ਹੈ ਸਰ, ਬੇਸਿਕ ਗੱਲ ਠੀਕ ਹੋਏ। ठीक है गुदारा साहब, तुहाडा पॉइंट आ गया। दवाना मैं तरोड़ा जी, सर कमेटी वाली जिहड़ी तुहाडी एक सुजैशन हैगी है, तुहाडी सलाह हैगी है, उस नूं तां सर किसान जथेबंदियां खारिज कर रही हैं, क्योंकि एक चर्चा यह भी चलती सर कमेटी बनाउण दा मतलब हुंदा कम मिट्टी, ये भी चर्चा चलती भी दवाना मैं तरोड़ा जी जदों कह रहे हैं कि जे वाकई तुसीं संजीदा हो तुसीं एक ऑर्डिनेंस समझाओ जां पार्लीमेंट सैशन सद्दो, तुसीं इहनां रोक लो इहनां नूं कानूनां नूं। केपी जी, जिहड़ी कमेटी बनाउण दी इह सरकार वल्लों प्रपोजल है और कमेटी दे विच किसान जथेबंदियां नूं विच रखण वास्ते गल, उह वी इक प्रस्ताव है, क्योंकि एक डेमोक्रेटिक गल है, क्योंकि कमेटी च बैठ के किसान जथेबंदियां अपने मुताबिक किसी भी तरह के संशोधन जिहड़ियां उह करवा सकदी है। सर सोधा तो कहिंदे असीं लैणियां ही नहीं, उह कह रहे सर सोधा नहीं लैणियां, फिर तुसीं सोधा ते खड़े हो सर, उह तां कहिंदे सोधा लैणियां नहीं असीं। सरकार दी जे सहमति होगी जथेबंदियां दी ते कमेटी बन जाऊगी, नहीं सहमति होएगी ते नहीं बनेगी। चलो मैं चिंगरा साहब अरोड़ा जी नूं याद दिलाओ, केपी जी अरोड़ा जी नूं याद दिवा दिओ कि सरकार ने कुछ अमेंडमेंट्स दा सजेस्ट करदियां। आ रहे गुदारा साहब, एक मिनट दे दो, एक मिनट दे दो, या गलबात दी की लोड़ सी? ओही तां सर किसान कह रहे ने कि संशोधन नहीं चाहिए। एक मिनट गुदारा साहब, आपां दवाना अरोड़ा दी गल पूरी हो लैंदी है। ਕਿੰਗਰਾ ਜੀ ਨੇ ਜਿਹੜੀ ਗੱਲ ਕਹੀ ਡੀਜ਼ਲ ਤੇ ਪੈਟਰੋਲ ਦੀ, ਇਹਨਾਂ ਨੂੰ ਪੁੱਛੋ ਕਿ ਪੰਜਾਬ ਸਰਕਾਰ ਜਿਹੜੀ ਕਿ ਕਾਂਗਰਸ ਰਾਜ ਕਰ ਰਹੀ ਹੈ, ਇੱਥੇ ਡੀਜ਼ਲ ਤੇ 20 ਰੁਪਏ ਲੀਟਰ ਟੈਕਸ ਲਗਾਉਂਦੇ ਆ, 15 ਰੁਪਏ ਲੀਟਰ ਪੈਟਰੋਲ ਤੇ ਟੈਕਸ ਲਗਾਉਂਦੇ ਆ, ਇਹਨਾਂ ਨੂੰ ਪੁੱਛੋ ਕਿ ਕਿਉਂ ਨਹੀਂ ਘਟਾਉਂਦੇ ਟੈਕਸ ਪੰਜਾਬ ਦੇ ਵਿੱਚ। ਆਪਾਂ ਸਾਰੇ ਦਵਾਨੰਦ ਅਰੋੜਾ ਜੀ, ਚਲੋ ਕਾਂਗਰਸ ਤੋਂ ਇਹ ਸਵਾਲ ਲੈਣਾ ਬੰਦ ਆ, ਤੁਹਾਡੀ ਗੱਲ ਬਿਲਕੁਲ ਠੀਕ ਹੈ ਸਰ, ਹੁਣ ਜੀਐਸਟੀ ਦਾਇਰੇ 'ਚ ਲਿਆਓ ਨਾ ਤੁਸੀਂ, ਤੁਸੀਂ ਉਹਨੂੰ ਵੀ ਲਿਆਓ ਜੀਐਸਟੀ ਦਾਇਰੇ 'ਚ। ਦੂਸਰੀ ਗੱਲ ਮੈਂ ਦਵਾਨੰਦ ਅਰੋੜਾ ਜੀ, ਸਰ ਮੇਰਾ ਸਵਾਲ ਹੀ ਲੈਂਦੇ ਤੁਸੀਂ, ਪਤਾ ਨਹੀਂ ਕੀ ਗੱਲ ਹੈ ਦਵਾਨੰਦ ਅਰੋੜਾ ਜੀ, ਸਰ ਸਰ ਸੁਣ ਵੀ ਲਿਆ ਕਰੋ ਸਰ, ਸਰ ਆਪਾਂ ਕੱਲੀ ਕੱਲੀ ਸਿਆਸਤ ਥੋੜੀ ਕਰਨੀ ਹੈ ਸਰ, ਸਵਾਲ ਵੀ ਲੈ ਲਿਆ ਕਰੋ, ਕਾਨੂੰਨ ਵਿਵਸਥਾ ਦਾ ਵੀ ਸਵਾਲ ਪੁੱਛੋ ਜੋ ਰਵਨੀਤ ਬਿੱਟੂ ਨੇ ਕਿਹਾ। ਦਵਾਨੰਦ ਅਰੋੜਾ ਜੀ, ਸਰ ਸਰ ਤੁਸੀਂ ਤੁਸੀਂ ਕੱਲ ਆ ਜਾਂਦੇ ਸਰ, ਬਿੱਟੂ ਦੇ ਸਵਾਲ ਹੀ ਕੀਤੇ ਸਰ, ਕੱਲ ਤੁਸੀਂ ਆਏ ਨਹੀਂ ਗਏ, ਕੱਲ ਆ ਜਾਂਦੇ ਤੁਸੀਂ, ਬਿੱਟੂ ਦੇ ਸਵਾਲ ਲੈ ਰਿਹਾ ਸੀ ਸਰ ਮੈਂ ਕੱਲ। ਦਵਾਨੰਦ ਅਰੋੜਾ ਜੀ, ਸਰ ਤੇਲ ਤੇ ਤੇਲ ਨੂੰ ਜੀਐਸਟੀ ਦਾਇਰੇ 'ਚ ਲਿਆਓ, ਉਹ ਕਿਉਂ ਨਹੀਂ ਲਿਆਉਂਦੇ ਪਏ? ਉਹ ਵੀ ਵਾਰ ਵਾਰ ਡਿਮਾਂਡ ਉੱਠਦੀ ਹੈ, ਮੈਨੂੰ ਨਹੀਂ ਪਤਾ ਸਰ ਜੀਐਸਟੀ ਹੁੰਦੀ ਕੀ ਹੈ। ਇਹਨਾਂ ਨੇ ਮਨਾ ਕਰਤਾ, ਰਾਜ ਸਰਕਾਰਾਂ ਨੇ। ਅੱਛਾ, ਸੂਬਾ ਸਰਕਾਰਾਂ ਨੇ ਮਨਾ ਕਰਤਾ, ਸਾਰੀਆਂ ਨੇ ਮਨਾ ਕਰਤਾ ਸਰ, ਤੁਹਾਡੀਆਂ ਤੁਹਾਡਾ ਤਾਂ ਸਰ ਪੂਰੇ ਦੇਸ਼ ਵਿੱਚ ਹੋਲਡ ਹੈ, ਇੰਨੀਆਂ ਸਰਕਾਰਾਂ ਸਰ ਸਾਰੀਆਂ ਮਨਾ ਕਰ ਗਈਆਂ ਸਰ। ਉਹ ਕਿੰਗਰਾ ਜੀ ਨੂੰ ਇਹਨਾਂ ਨੂੰ ਕੋਈ ਕੈਪਟਨ ਸਾਹਿਬ ਲਿਖ ਕੇ ਭੇਜਣ ਜੀਐਸਟੀ ਦੇ ਦਾਇਰੇ 'ਚ ਲਿਆਓ। ਚਲੋ ਉਹ ਤਾਂ ਲਿਖ ਕੇ ਭੇਜਦੇ ਸਰ, ਜੀਐਸਟੀ ਦੇ ਪੈਸੇ ਨਹੀਂ ਦਿੰਦੇ ਪਏ, ਤੁਸੀਂ ਰਿਫੰਡ ਨਹੀਂ ਵਾਪਸ ਕਰਦੇ ਪਏ। ਹਾਂ ਹਰਦੀਪ ਸਿੰਘ ਕਿੰਗਰਾ, ਵਟਸ ਯੂਅਰ ਟੇਕ? ਉਹ ਦੇਖੋ, ਮੈਂ ਤੁਹਾਨੂੰ ਫਿਰ ਕਹਿਣਾ, ਦੇਖੋ ਜਿਹੜੀ ਖੇਤੀ ਹੈ ਨਾ, ਇਹ ਕਾਨੂੰਨਾਂ ਤੋਂ ਪਹਿਲਾਂ ਵੀ ਲਾਹੇਵੰਦਲੀ ਸੀਗੀ, ਇਹ ਮਗਰੋਂ ਵੀ ਲਾਹੇਵੰਦਲੀ। ਜੇ ਕੇਂਦਰ ਸਰਕਾਰ ਨੇ ਇਹਦਾ ਕੋਈ ਫੈਸਲਾ ਕਰਨਾ ਹੈ ਤਾਂ ਸਭ ਤੋਂ ਪਹਿਲਾਂ ਇਹ ਕਾਨੂੰਨ ਰੱਦ ਕਰ ਦੇਣ, ਇਹ ਕਾਨੂੰਨ ਰੱਦ ਕਰਕੇ ਮੁੜ ਕੇ ਕਿਸਾਨਾਂ ਨੂੰ ਕਹਿਣ ਕਿ ਐਗਰੀਕਲਚਰ ਰਿਫਾਰਮ ਵਾਸਤੇ ਕਮੇਟੀ ਅਸੀਂ ਬਣਾਉਣੇ ਆ। ਪਹਿਲਾਂ ਕਾਨੂੰਨ ਰੱਦ ਕਰਨ, ਇਹਨੂੰ ਰੱਦ ਕਰਨ, ਕਮੇਟੀ ਦੀ ਲੋੜ ਹੈ? ਮੈਂ ਨਹੀਂ ਕਹਿੰਦਾ ਕਮੇਟੀ ਦੀ ਲੋੜ ਨਹੀਂ ਹੈ, ਬਿਲਕੁਲ ਕਮੇਟੀ ਦੀ ਲੋੜ ਹੈ। ਐਗਰੀਕਲਚਰ ਜਿਹੜਾ ਸੈਕਟਰ ਹੈ ਇਹਦਾ ਬਹੁਤ ਵੱਡਾ ਰਿਵਿਊ ਦੀ ਲੋੜ ਹੈ, ਸਾਇੰਸਦਾਨਾਂ ਤੋਂ ਰਿਵਿਊ ਚਾਹੀਦਾ ਹੈ, ਕਿਸਾਨ ਲੀਡਰਾਂ ਤੋਂ ਰਿਵਿਊ ਚਾਹੀਦਾ ਹੈ, ਪੋਲੀਟੀਸ਼ੀਅਨ ਤੋਂ ਰਿਵਿਊ ਚਾਹੀਦਾ ਹੈ, ਨੌਜਵਾਨਾਂ ਤੋਂ ਰਿਵਿਊ ਚਾਹੀਦਾ ਹੈ, ਇੰਟਰਨੈਸ਼ਨਲ ਰਿਵਿਊ ਹੋਣਾ ਚਾਹੀਦਾ ਹੈ, ਇਹਦੇ 'ਚ ਸਾਰੇ ਮਾਹਰਾਂ ਦਾ ਰਿਵਿਊ ਹੋਣਾ ਚਾਹੀਦਾ। ਪਰ ਇਹ ਕਾਨੂੰਨ ਰੱਦ ਕਰਨ ਤੋਂ ਬਾਅਦ ਜਿਹੜੀ ਇਹਨਾਂ ਨੇ ਨਹੀਂ, ਕਾਨੂੰਨ ਰੱਦ ਕਰਨ ਤੋਂ ਬਾਅਦ ਗੁਦਾਰਾ ਆਪਣੇ ਕਿੰਗਰਾ ਸਾਹਿਬ, ਦੋ ਸਵਾਲ ਹੈ ਸਰ, ਕਾਨੂੰਨ ਰੱਦ ਕਰਨ ਤੋਂ ਬਾਅਦ ਕਮੇਟੀ ਬਣਨੀ ਚਾਹੀਦੀ ਹੈ ਜਾਂ ਕਾਨੂੰਨ ਹੋਲਡ ਕਰਨ ਤੋਂ ਬਾਅਦ ਕਮੇਟੀ ਬਣਨੀ ਚਾਹੀਦੀ ਹੈ? ਨਹੀਂ ਜੀ, ਨਹੀਂ, ਕਾਨੂੰਨ ਰੱਦ ਕਰ ਦਿਓ, ਕਾਨੂੰਨ ਸਸਪੈਂਡਡ ਐਨੀਮੇਸ਼ਨ 'ਚ ਵੀ ਰੱਖੇ ਜਾ ਸਕਦੇ ਆ। ਓਕੇ, ਕਾਨੂੰਨ ਇਹ ਲਾਗੂ ਨਾ ਕਰਨ, ਇੱਕ ਸਿੰਪਲ ਆਰਡੀਨੈਂਸ, ਕੋਈ ਲੋੜ ਨਹੀਂ। ਜੇ ਐਡਾ ਵੱਡਾ ਕਾਨੂੰਨ ਤੁਸੀਂ ਇੱਕ ਆਰਡੀਨੈਂਸ ਨਾਲ ਲਾਗੂ ਕਰ ਸਕਦੇ ਹੋ ਤੇ ਯਾਰ ਇਹਨੂੰ ਪਿੱਛੇ ਹਟਣ ਵਾਸਤੇ ਤਾਂ ਛੋਟਾ ਜਿਹਾ ਆਰਡੀਨੈਂਸ ਹੀ ਚਾਹੀਦਾ, 2 ਲਾਈਨ ਦਾ, ਕਿ ਦੇ ਆਰ ਸਸਪੈਂਡਡ ਟਿਲ ਫਰਦਰ ਆਰਡਰਸ, ਖਤਮ ਗੱਲ। ਚਲੋ, ਰਾਸ਼ਟਰਪਤੀ ਸਾਹਿਬ ਕਰ ਦੇਣ, ਮਿੰਟ ਲਾਉਂਦੇ। ਤੁਹਾਨੂੰ ਬੜਾ ਸੌਖਾ ਲੱਗਦਾ ਜੀ ਗੱਲ ਖਤਮ? ਠੀਕ ਹੈ, ਤੁਹਾਨੂੰ ਬੜਾ ਸੌਖਾ ਲੱਗਦਾ, ਪਰ ਸਰ ਸਰਕਾਰ ਜਿਹੜੀ ਇਮੇਜ ਬਿਲਡਿੰਗ ਵੱਲ ਧਿਆਨ ਦੇ ਰਹੀ ਸਰ, ਉਹਦਾ ਵੀ ਸਾਨੂੰ ਸਵਾਲ ਕਰਨਾ ਪਊਗਾ। ਇੱਕ ਛੋਟਾ ਬ੍ਰੇਕ ਲਊਂਗਾ, ਬ੍ਰੇਕ ਤੋਂ ਮੈਂ ਵਾਪਸ ਆਊਂਗਾ ਸਰ, ਕਿੰਗਰ ਸਾਹਿਬ ਵਾਪਸ ਆਊਂਗਾ ਸਰ, ਵਾਪਸ ਆਊਂਗਾ। ਖੇਤੀ ਕਾਨੂੰਨਾਂ ਤੇ ਕੇਂਦਰ ਮਜਬੂਰ ਕਿਉਂ ਆ? ਉਸੇ ਮਜਬੂਰੀ ਨੂੰ ਸਮਝਣ ਦੀ ਅਸੀਂ ਕੋਸ਼ਿਸ਼ ਕਰ ਰਹੇ ਹਾਂ। ਕਿਸਾਨ ਜਥੇਬੰਦੀਆਂ ਨੇ ਆ ਕੇ ਪਰਾਲੀ ਵਾਲਾ ਆਰਡੀਨੈਂਸ ਹੈ ਜਿਹੜਾ, ਉਸ ਦੇ ਵਿੱਚ ਇਹ ਜ਼ਿਕਰ ਹੋ ਰਿਹਾ ਕਿ ਤੁਹਾਨੂੰ ਬਾਹਰ ਰੱਖਿਆ ਜਾ ਸਕਦਾ ਹੈ, ਪਰ ਇਸ ਸਭ ਦੇ ਨਾਲ ਬਿਜਲੀ ਸੋਧ ਬਿੱਲ ਹੈ ਜਿਹੜਾ, ਉਹਨੂੰ ਰੋਕਿਆ ਜਾ ਸਕਦਾ ਹੈ। ਬਹੁਤ ਸਾਰੇ ਸਵਾਲ ਹੈ, ਇਹਨਾਂ ਸਵਾਲਾਂ ਦੇ ਵਿਚਾਲੇ ਕਿਸਾਨ ਇੱਕੋ ਹੀ ਗੱਲ ਕਹਿ ਰਹੇ, ਖੇਤੀ ਕਾਨੂੰਨ ਰੱਦ ਕਰਵਾ ਕੇ ਵਾਪਸ ਜਾਵਾਂਗੇ। ਅਸੀਂ ਵਾਪਸ ਆ ਰਹੇ ਹਾਂ, ਬ੍ਰੇਕ ਤੋਂ ਬਾਅਦ।
खेती को रद्द होना केंद्र सरकार को की नुकसान होगा। इस सब के विचाले जी अपडेट भी सूँ मिल रही है कि अगली गलबात भी होगी, तो गलबात होगी, संवाद होगा तो विवाद मुकेगा, पर एक पास संवाद नहीं होना चाहिए गा। ये भी सवाल अपने आप वड्डा है। हरदीप सिंह इंगरा, तुम ये गल कह रहे थे कि ऑर्डिनेंस लियाओ तो गल मुकाओ, तो मैं सवाल ये छड़ के गया सी सर, केंद्र सरकार की भी एक इमेज बिल्डिंग वाली सर एक्सरसाइज चलती पई है, वो आपकी इमेज किवें डाउन कर देंगे सर? उन्होंने हुण तक जिन्ने फैसले लए है उन चो किसी तो फैसला वापस नहीं किया। हरदीप सिंह इंगरा, तुम बड़ा सुख शब्दों में कहता लियाओ ऑर्डिनेंस लियाओ तो बिल रद्द करो। एक खेड है शतरंज की, कई बार शतरंज की खेड दे विच राणी मरवा के भी बाजी जीती जाती है। जे इन्होंने इमेज बनाना है तो यह कानून वापस लेके भी इमेज बन सकता है। इन्होंने कानूनों नू वापस ले लैन, एक बहुत वड्डी कमेटी बनाउन, सरकार कोले चार साल पए है, एक साल रिव्यू करन एग्रीकल्चर सैक्टर का, उदू बाद एक डेफिनेट सांझी स्टेक होल्डर्स नू इनवॉल्व करके, लीडर नू इनवॉल्व करके, एक्सपर्ट्स नू इनवॉल्व करके, WTO दा ध्यान रख के, फ्यूचर प्रोजेक्शन करके एक तकड़ी पॉलिसी लैके आउण एग्रीकल्चर की जट का भला होवे। अंदर खाते वर के कानून बना के जाके कहता भी थोड़े वास्ते है यार, सानू तो पुछ लैंदा एक बार। सरकार का इमेज हुण विगड़ रहा कि बन रहा है, यह तो समा दसूगा। मेरे हिसाब नाल तां इमेज फेड हो रहा है, इमेज नहीं बन रहा सरकार का। ठीक, समझाई जिहड़ा बंदा सोचदा ने, देखो मैं दसा, जिसके अंतर राज अभिमान सो नरक पाती हो मसवान, जो जाने मैं जोबन वंत सो होवत बिस्टा का जंत। एक एक गुरु ग्रंथ साहब च लिखा होया है, जिन्हें अंदर राज का अभिमान आ गया, किड्डा वड्डा राज भाग सी मुगलों का, औरंगजेब ने फना करके छड़ता, कोई पता नहीं कोड़ा इमेज बिल्ड कर रहा, किड़ा फना कर रहा किसी राज भाग नू, ये तो समा दसूगा। ठीक है दवानंद अरोड़ा जी, तुहाडे लई बहुत औखी स्थिति यह है कि तुसीं हुण तक जिन्ने फैसले लए आ सर, किसी फैसले तुसीं वापस नहीं मुड़े। इस फैसले से वापस मुड़ना तुहानूं औखा लगता पिया कि जे वापस मुड़ गए तो की ग्लोबली इमेज की जाऊगी कि मोदी सरकार ने फैसला लिता सी वापस करना पिया? दवानंद अरोड़ा, ये चिंता ज़्यादा वड्डी है तुहाडे लई जां किसान ज़्यादा वड्डी चिंता जिहड़े अंदोलन कर रहे हैं? देखो ऐसा है कि वैसे तो डेमोक्रेटिक राइट है एजिटेशन करना हर व्यक्ति नू, लेकिन सरकार ने बाकी कानून भी बनाए हैं मुल्क दे बेहतरी लई, CA कानून बनाया और एक अपने धारा 370 नू हटाने का कानून बनाया, लेकिन जो एजिटेशन चल रही है हुण तुसीं देखोगे असीं ये समझदे आ कि पंजाब दे विच जिहड़े टावरां दी तोड़ भन्न हो रही है। सर मैं इमेज बिल्डिंग वाला सवाल कीता सर, आपां टावर ते आ जांदे सर। सर मैं पॉलिटिकल टावर दी गल करदा पिया सर, एक मिनट किंगरा साहब प्लीज, किंगरा साहब प्लीज, किंगरा साहब प्लीज, एक मिनट किंगरा साहब प्लीज, ऐदा ना करो, ऐदा ना करो सर, असीं अश्योरिटी दिंदे आ। मैं दवान अहमद अरोड़ा जी, सर सर टावरां ते डिबेट वक्खरी करूंगा सर मैं, एक मिनट प्लीज, किसान नहीं हैगे, प्लीज प्लीज। दवानंद अरोड़ा जी, दवानंद अरोड़ा जी, सर आप क्यों पोलिटिकल डिबेट दे विच पै जांदे सर? मैं तो सवाल ही नहीं करता पिया सर, वह सर होर एंकर होणगे सर जिहड़े तुहानूं लड़ा के खुश हो जाणगे सर। सर मैनूं जवाब चाहिए सर, मैं तो सवाल कर रहा दवानंद अरोड़ा, सर पोलीटिकल पावर की गल करता पाया सर, मैं पोलीटिकल टावर की गल करता पाया, तुसीं होर टावरां च पहुँच गए हो। दवानंद अरोड़ा जी, हाँ जी हाँ जी, मैं तुहानूं सवाल कर रहा सर, इमेज बिल्डिंग एक्सरसाइज आ जिहड़ी, उहदे विच सरकार आपदे आप नूं मजबूर समझ रही है? कोई मजबूरी नहीं है जी, इन्हां नूं पुछो 70 सालां दे विच पहले क्यों नहीं किसानां बारे सोचिया, पहले इन्हां ने 70 सालां च MSP नूं क्यों नहीं कानून बनाया, इन्हां ने न्याय कानून बनाया कांग्रेस ने, राहुल गांधी ने मनमोहन सिंह वेले बिल पाड़ के सुट्टिया सी, उस तो बाद इन्हां ने न्याय कानून बनाया, उदों इन्हां ने MSP नूं क्यों नहीं विच लाया? तुहाडी गल बिल्कुल ठीक है सर, दवानंद अरोड़ा तुहाडी गल बिल्कुल ठीक है, इन्हां ने स्वामीनाथन कमीशन की रिपोर्ट सांभी रखी सर, तुसीं धूड़न तो हटाई है सर। मेरा सवाल है दवानंद अरोड़ा जी, ये UPA चला रही है सर, NDA की गवर्नमेंट UPA चला रही है सर, उनकी नीतियां चला रहे हो तुसीं? देखो जी पूरे हिंदुस्तान एक TV चैनल ने तुहाडे सामने एक सर्वे किया, देश के 70% किसान जिहड़े है वह इस कानून के हक दे विच। सर सैंपल साइज तुहानूं पता सर, दवानंद अरोड़ा जी उनका सैंपल साइज पता सर, जिहड़े TV चैनल तुसीं जिक्र करदे हो सर, उसका सैंपल साइज पता तुहानूं सर? एक TV चैनल सर, मैं तुहानूं एग्जाम्पल दे रहा, एक TV चैनल ने RTI पाई है सर, और उस RTI विच तुहाडी सरकार लिख के दे रही है कि असीं किसी किसान जथेबंदी नाल बैठक तक नहीं की सर, ये ऑर्डिनेंस बिल लिआउण तों पहलां, कानून बनाउण तों पहलां। मीडिया जिन्हें भी सर्वे करता है, चाहे वह चुनाव का सर्वे हो, सैंपल साइज जो छोटा ही होता है। ठीक है दवानंद अरोड़ा जी, ठीक है, कोई सर्वे नहीं, ठीक है सर दवानंद अरोड़ा जी, ठीक है। अरजीव गुदारा जी, ये तो हम कहते सर्वे हो चुके जी, फिर पब्लिक डोमेन में लिया की है सारे चीज़ा,
किसान जथेबंदियां नाल बैठकां करन दी की लोड़ है सर, क्यों राय लैण दी लोड़ है सर? राजीव दारा जी इन्होंने बनाता किसानां दे हित विच, तुहानूं मन लैणा चाहिए। किंगरा साहब किसान है, राहुल गांधी नूं पुछो इन्हां दे सिग्नेचर कराए 2 करोड़ दे विच। मैं आ रहा सर, लै लूंगा सर सवाल। हाँ हाँ राजीव दारा जी। सर पता नहीं क्यों मेरे दिमाग च ये गल्लां सुन के कहावत आ रही याद आ रही सी, नाच ना जाने आंगन टेढ़ा। चलो गल करो कानून दे फायदा की है नुकसान की है, ते जवाब होएगा कांग्रेस ने आ किता उन्होंने आ नहीं किता। ਜਿਹੜਾ 10 ਰੁਪਏ ਕਿਲੋ ਪਿਆਜ ਮਿਲਦਾ ਕਿਸਾਨਾਂ ਨੂੰ ਤੇ ਬਾਜ਼ਾਰ 'ਚ 80 ਰੁਪਏ ਵਿਕਦਾ, ਵਿਚਕਾਰ ਲੈ 70 ਰੁਪਏ ਕਿੱਥੇ ਜਾਂਦੇ? ਤੁਸੀਂ ਜਵਾਬ ਦਿਓ ਨਾ ਹੁਣ, ਜਿੱਥੇ ਤੁਹਾਡੀ ਸਰਕਾਰਾਂ ਨੇ ਉੱਥੇ ਕੱਟ ਵਿਕਦਾ ਹੈ ਤੁਹਾਡਾ ਨਾ, ਸੈਂਟਰ 'ਚ ਤੁਹਾਡੀ ਸਰਕਾਰ ਹਰਿਆਣੇ 'ਚ ਤੁਹਾਡੀ ਸਰਕਾਰ ਕੱਟ ਵਿਕਦਾ। ਤੇ ਤੁਸੀਂ ਇਹ ਵੀ ਸੁਣ ਲਓ, ਜਮਾਖੋਰੀ ਦਾ ਜਿਹੜਾ ਕਾਨੂੰਨ ਸੀ ਜਮਾਖੋਰੀ ਰੋਕਣ ਨੂੰ, ਉਸ ਤੋਂ ਬਾਅਦ ਜੇ ਹਾਲਤ ਸੀ ਤੁਸੀਂ ਤਾਂ ਜਮਾਖੋਰੀ ਨੂੰ ਛੂਟ ਦਿੱਤੀ, ਜੋ ਮਰਜ਼ੀ ਕਰੀ ਜਾਓ। ਤੁਸੀਂ ਕਿਹੜੀ ਗੱਲ ਕੀ ਕਰੀ ਜਾਂਦੇ ਹੋ? ਕਿਸਾਨਾਂ ਦੀ ਗੱਲ ਕਰਨੀ ਹੈ ਤੇ ਉਹ ਗੱਲ ਕਰੀ, ਆਪਾਂ ਇੱਧਰ ਦਿੱਤੇ ਨਹੀਂ। ਜਿਹੜੇ ਕੇਪੀ 'ਚ ਤੁਸੀਂ ਕਿਹਾ ਇਹ ਕਹਿ ਰਹੇ ਨੇ ਕਿ ਸਰਵੇ ਵੀ ਆ ਗਿਆ, ਮੈਂ ਪੁੱਛਣਾ ਚਾਹੁੰਦਾ ਕਿ ਸਰਵੇ ਵੀ ਆ ਗਿਆ, ਤੁਸੀਂ ਕਨਵਿੰਸ ਨਹੀਂ ਹੋ ਕਿਸਾਨਾਂ ਦਾ ਅੰਦੋਲਨ ਨਹੀਂ ਕਿਸਾਨ ਹੱਕ ਦੇ ਵਿੱਚ ਨੇ, ਤੁਸੀਂ ਕਮੇਟੀਆਂ ਦੀ ਗੱਲ ਕਿਉਂ ਕਰਦੇ ਹੋ? ਤੁਸੀਂ ਗੱਲਬਾਤ ਕਿਉਂ ਕਰਦੇ ਹੋ? ਫਿਰ ਕਿਉਂ ਡਰਾਮਾ ਕਰਦੇ ਹੋ? ਪਾਖੰਡ ਕਿਉਂ ਕਰਦੇ ਹੋ ਕਿ ਗੱਲਬਾਤ ਕਰਨ ਨੂੰ ਅਸੀਂ ਤਿਆਰ ਹਾਂ? ਤੁਹਾਡਾ ਪ੍ਰਧਾਨ ਮੰਤਰੀ ਹੈ, ਤੁਹਾਡਾ ਮੰਤਰੀ ਕਿਉਂ ਨਹੀਂ ਕਹਿੰਦਾ ਵੀ ਤੁਸੀਂ ਤਾਂ ਥੋੜੇ ਜਿਹੇ ਕਿਸਾਨ ਹੋ, ਅਸੀਂ ਤਾਂ ਸਰਵੇ ਕਰਵਾ ਲਿਆ, ਟੀਵੀ ਨੇ ਸਰਵੇ ਕਰਵਾ ਲਿਆ, ਇਹਨਾਂ ਨੂੰ ਪਤਾ ਹੋਣਾ ਚਾਹੀਦਾ। ਜੇ ਟੀਵੀ ਨੇ ਸਰਵੇ ਕੀਤਾ ਹੈ ਉਹਨੂੰ ਲੋਕ ਸੁਣ ਨਹੀਂ ਰਹੇ, ਗੋਦੀ ਮੀਡੀਆ ਕਹਿ ਕੇ ਬਾਹਰ ਕਰ ਦਿੰਦੇ ਨੇ, ਹੱਥ ਜੋੜ ਦਿੰਦੇ ਨੇ ਗੋਦੀ ਮੀਡੀਆ ਜੀ ਤੁਹਾਡੇ ਨਾਲ ਗੱਲ ਨਹੀਂ ਕਰਨੀ। ਉਹ ਜੀ ਮੀਡੀਆ ਤੇ ਰਿਲਾਈ ਕਰ ਰਹੀ ਹੈ ਸਰਕਾਰ ਤੇ ਜਿਹੜੀ ਪਾਰਟੀ ਸਰਕਾਰ ਚਲਾ ਰਹੀ ਹੋ, ਇਸ ਤੋਂ ਵੱਡਾ ਦੁਖਾਂਤ ਕੀ ਹੋਏਗਾ? ਜਿਨ੍ਹਾਂ ਨੂੰ ਲੋਕਾਂ ਦੀ ਸੜਕ ਦੇ ਇਸ ਠੰਡ ਦੇ ਵਿੱਚ ਬੈਠੇ ਲੋਕਾਂ ਦੀ ਗੱਲ ਸਮਝ ਸੁਣਾਈ ਨਹੀਂ ਦੇ ਰਹੀ, ਇੱਕ ਇੱਕ ਚੈਨਲ ਜਿਹੜਾ ਪਤਾ ਨਹੀਂ ਕਿਹੋ ਜਿਹਾ ਸਰਵੇ ਕੀਤਾ ਉਹਦੀ ਗੱਲ ਸੁਣਾਈ ਦੇ ਰਹੀ ਹੈ। ਇਹ ਬਹੁਤ ਵੱਡੀ ਲੋਕਤੰਤਰ ਦੇ ਵਿੱਚ ਤਰਾਸਦੀ ਹੈ ਕਿ ਲੋਕਾਂ ਦੀ ਗੱਲ ਨਾ ਸੁਣੋ ਤੇ ਮੀਡੀਆ ਤੋਂ ਕੋਈ ਸਰਵੇ ਕਰਵਾ ਲਓ ਆਪਦੀ ਮਰਜ਼ੀ ਦਾ ਤੇ ਉਹਦੀ ਗੱਲ ਕਰੀ ਜਾਓ। ਜਿਹੜੇ ਇੰਨੀ ਠੰਡ 'ਚ ਬੈਠੇ ਤੁਸੀਂ ਉਹਨਾਂ ਦੀ ਨਹੀਂ ਸੁਣ ਸਕਦੇ? ਹੱਦ ਹੋ ਗਈ, ਮਤਲਬ ਕੀ ਕਹੀਏ ਇਹਨੂੰ। ਦਵਾਨੰਦ ਅਰੋੜਾ ਜੀ, ਸਰ 4 ਨੂੰ ਕਾਤੀ ਏਜੰਡਾ ਜਿਹੜਾ ਕਿਸਾਨਾਂ ਨੇ ਰੱਖਿਆ ਸੀਗਾ ਕੇਂਦਰ ਸਰਕਾਰ ਦੇ ਅੱਗੇ, ਅਸੀਂ ਇਹ ਮੰਨ ਕੇ ਚੱਲੀਏ ਕਿ ਅੱਧੀ ਸਹਿਮਤੀ ਹੋ ਚੁੱਕੀ, ਅੱਧੀ ਬਾਕੀ ਆ? ਦੇਖੀਏ, ਐਸਾ ਹੈ ਕਿ ਜਿਸ ਵੇਲੇ ਟੇਬਲ ਸਿਟਿੰਗ ਹੁੰਦੀ ਹੈ, ਟੇਬਲ ਸਿਟਿੰਗ ਦੇ ਵਿੱਚ ਕੁਛ ਆਪ ਕੀ ਮਾਨੋ ਕੁਛ ਹਮਾਰੀ ਮਾਨੋ, ਇਹ ਜਿਹੜੀ ਗੱਲਬਾਤ ਹੈ ਇਹ ਅਜੇ ਚੱਲ ਰਹੀ ਹੈ, ਅਜੇ ਇੱਕ ਦੌਰ ਬਾਕੀ ਹੈ, ਠੀਕ ਹੈ, ਅਜੇ ਮੀਟਿੰਗ ਸਮਾਪਤ ਨਹੀਂ ਹੋਈ ਹੈ। ਮੇਰਾ ਇਹ ਕਹਿਣਾ ਵਾ ਕਿ ਜਿਹੜੀ ਗੱਲ ਕਹਿ ਰਹੇ ਆ ਜੀ ਠੰਡ 'ਚ ਬੈਠੇ ਆ, ਤੇ ਜਿਹੜੇ ਕਿਸਾਨ ਬਿੱਲਾਂ ਦੇ ਹੱਕ ਦੇ ਵਿੱਚ ਗਏ ਆ, 3 ਲੱਖ ਸਿਗਨੇਚਰ ਲੈ ਕੇ ਜਿਹੜੇ ਗਏ ਆ ਬਿੱਲਾਂ ਦੇ ਹੱਕ ਦੇ ਵਿੱਚ, ਉਹ ਵੀ ਠੰਡ ਦੇ ਵਿੱਚ ਗਏ ਆ। ਰਾਜੀਵ ਜੀ ਕੁਛ ਤਾਂ ਲਿਹਾਜ਼ ਕਰੋ, ਕੁਛ ਤਾਂ ਲਿਹਾਜ਼ ਕਰੋ, ਸੰਵੇਦਨਸ਼ੀਲ ਜੀ ਮੈਨੂੰ ਦੱਸੋ ਤੁਸੀਂ ਸਵਰਾਜ ਅਭਿਆਨ ਦੇ ਕਿੰਨੇ ਸਾਂਸਦ ਆ, ਕਿੰਨੇ MLA ਆ, ਕਿੰਨੇ ਸਾਂਸਦ ਆ ਸਵਰਾਜ ਅਭਿਆਨ ਦੇ? ਮੈਨੂੰ ਜਰਾ ਜਾਣਕਾਰੀ ਦਿਓ। ਤੁਸੀਂ MLA ਪੁੱਛੀ ਜਾਂਦੇ ਹੋ ਦਵਾਨੰਦ ਅਰੋੜਾ ਜੀ, ਇਹ ਕਿਹੋ ਜਿਹੇ ਸਵਾਲ ਆ ਸਰ? ਕਿਹੋ ਜਿਹੇ ਸਵਾਲ ਕਰਦੇ ਪਏ ਆਪਾਂ ਸਰ? ਇਹਨਾਂ ਨੂੰ ਕੀ ਅਧਿਕਾਰ ਹੈ? ਤੁਸੀਂ ਗੋਦੀ ਮੀਡੀਆ ਆਓ, ਪਹਿਲੇ ਮੈਨੂੰ ਦੱਸੋ। ਗੋਦੀ ਮੀਡੀਆ ਦਾ ਸਵਾਲ ਸਰ ਤੁਸੀਂ ਮੈਨੂੰ ਕਰ ਰਹੇ ਹੋ? ਪ੍ਰਭਾਸ਼ਿਤ ਨਹੀਂ ਕਰਦਾ ਗਾ, ਸਾਡੇ ਦਰਸ਼ਕ ਫੈਸਲਾ ਕਰਦੇ ਆ। ਤੁਹਾਡੇ ਵਾਂਗੂ ਨੀ, ਤੁਸੀਂ ਇੱਕ ਸਰਵੇ ਨੂੰ ਚੱਕ ਕੇ ਕਹਿਤਾ ਸਰ ਇਹ ਕਿਸਾਨ ਹੈ, ਇਹਨਾਂ ਨੇ ਆਹ ਫੈਸਲਾ ਕਰਤਾ। ਸਰ ਇਹ ਲੋਕ ਰਾਜ ਹੈ ਸਰ, ਲੋਕ ਰਾਜ ਦੀ ਗੱਲ ਸੁਣੋ ਸਰ। ਇੱਕ ਥੋੜ੍ਹਾ ਬ੍ਰੇਕ ਲਊਂਗਾ, ਵਾਪਸ ਆਊਂਗਾ ਦਵਾਨੰਦ ਅਰੋੜਾ ਜੀ। ਆਪਾਂ ਡਿਬੇਟ ਨੂੰ ਪਟਕਾ ਦਿੰਦੇ ਹਾਂ, ਲੀ ਤੋਂ ਲਾ ਦਿੰਦੇ ਹਾਂ, ਪਰ ਲੀ ਤੋਂ ਲੈਣ ਨਹੀਂ ਦੂੰਗਾ ਡਿਬੇਟ ਮੈਂ। ਖੇਤੀ ਕਾਨੂੰਨ ਤੇ ਕਹਿੰਦਾ ਮਜਬੂਰ ਕੇ ਵਾਪਸ ਆ ਕੇ ਫਿਰ ਪੁੱਛੂੰਗਾ ਜ਼ਰੂਰ। ਵੱਡਾ ਸਵਾਲ ਅਸੀਂ ਇਹ ਪੁੱਛ ਰਹੇ ਹਾਂ ਕਿ ਖੇਤੀ ਕਾਨੂੰਨ ਰੱਦ ਹੋਣ ਨਾਲ ਕੇਂਦਰ ਸਰਕਾਰ ਨੂੰ ਕੀ ਨੁਕਸਾਨ ਹੋਵੇਗਾ। ਬੈਠਕ ਜਿਹੜੀ ਉਹ ਸਮਾਪਤ ਹੋ ਚੁੱਕੀ ਹੈ ਅਤੇ ਇਸ ਬੈਠਕ ਤੋਂ ਬਾਅਦ ਜਿਹੜੇ ਰੈਕਸ਼ਨ ਆ ਉਹ ਸਾਡੇ ਕੋਲ ਆਉਣੇ ਸ਼ੁਰੂ ਹੋ ਚੁੱਕੇ ਆ। ਦਵਾਨੰਦ ਅਰੋੜਾ ਜੀ ਹੈਗੇ ਹੋ ਸਰ? ਚਲੋ ਦਵਾਨੰਦ ਅਰੋੜਾ ਜੀ ਦਾ ਫਰੇਮ ਦਿਖਦਾ ਪਿਆ, ਉਹ ਆਪ ਵੀ ਆ ਜਾਣਗੇ, ਚਲੋ ਥੋੜ੍ਹੀ ਦੇਰ ਪਾਸੇ ਗਏ ਹੋਣੇ ਆ। ਹਰਦੀਪ ਸਿੰਘ ਕਿੰਗਰਾ,
सर सवाल किसान का हुंदा ते किसान दे विचाले सियासत हाशिए ते सर मैं पहला भी यह सवाल किया सीगा तुहानू याद होगा नहीं नहीं मैं तो देखो गल किसानां दी करदा मैं तुहानू मैं नहीं करदा किसी सियासत की गल मैं सियासतदान हाँ मैं सियासी पार्टी का स्पोक्सपर्सन हाँ और सियासत किसान जिहड़े अंदोलन के उत्ते भी पार्टियां करदियां ने पर इस वेले मेन मुद्दा यह है कि यह जिहड़ा किसानां दीआं दो मंगां मन लईआं वो कादियां मंगां मन लईआं वो तो तुसीं इन्हां कानूनां तों बाद क्रिएट कराईआं सी मंगां ताकि जे रौला पिया तां दो मन लांगे वरना वो क्रिएट कराने की लड़ की सी अगे तो अग लगी भी तुम तेल पाता उत्ते लिया के दो ऑर्डिनेंस होर लिया के ये सारी चाल सी सरकार की समझना चाहिए किसानों इतने गुदारा साहब बैठे मेरा कन्वे कर देंगे मैसेज इस करके पर किसान मैं मानता किसान आगू इस वे बहुत सियाने हैं तुम कितने जोगिंद्र यादव दी सुनो गल्ला मैं बड़ा आनंद आता है वो कली कली गल आही गल कही जाते हैं भी तुम दो गल्ला मान लिया वो पुठे पासों शुरू कर लो एक गल मान लो सा दो मगरों मान लियो जे पहला वो मान लो जी असं कहने भी रद्द कर दियो ये मगरों मान लेना इस करके देखो केपी मैं किसानां दी हमेशा गल करदा मैं आप किसान हां और मैं किसानी करदा मैं पढ़ाई दे दिनां च वी चार साल छड्ड के तुसीं ऐ करो जिहड़े आपदे आप नूं किसान नेता घुमाउंदे आ एक दिन किसानी दे सारे संद विछा लो सड़क दे उत्ते जिहड़ा बंदा सारे नाए रह गया उहनूं नेता मान लिओ ते जे किंगरे तों ना ना रह गए ते किंगरे नूं डिस्कार्ड कर दिओ वी तुहानूं तां पता ही कुछ नहीं गा पर जिन्हां ने मुन्ना नहीं कदे हल च पाया उह उत्थे आपदी लीडरी चमकाई जांदे आ किसान लीडरां दे हत्थों लीडरी खोण दी बहुत कोशिश हो रही है ठीक ठीक इस तरह दे लोग लीडरी खोण दी कोशिश कर रहे हैं जिन्हां दा पिछोकड़ बड़ा माड़ा है ठीक ठीक हरजीत सिंह लीडरी खोण तों बचाओ उहनां तों ठीक है अरजीत गुजारा जी सर जो पराली वाले ऑर्डिनेंस का जिक्र हुंदा है बिजली सोध का जिक्र हुंदा है तो एक एम एस पी का लिखती जवाब जिहड़ा तुहानूं दे दिता जाऊगा कि एम एस पी कानून नहीं लिखित जवाब जिवें उस तो पहलां भी कई वारी चिट्ठियां आउंदियां सीगियां सरकार कहिंदी एग्जीक्यूटिव ऑर्डर है तुहानूं इह मन्नना पऊगा अरजीत जरा उत्थे तां तुसीं रिलैक्स हो सकदे हो कि नहीं हो सकदे कि उत्थे कानून बनाउणा ही बनाउणा नाल देखो सर किसान जथेबंदियां जिहड़ी चिट्ठी भेजी सी जिहदे जवाब दे विच कल दी अज मीटिंग होई है उहदे विच एजेंडा चार सूत्री दस्सिया सी एजेंडे का क्रम सीरियल वाइज केड़ा एजेंडा पहला केड़ा दूजा केड़ा तीजा इस तरह केड़े ते चर्चा पहला होएगी वह भी गल कही जब किंगरा जी ने कहा कि सरकार की जिहड़ी साजिश है कि बाकी दो गल्लां दी गल कर लो किसान सचे जथेबंदियां सचेत सीगियां ऐसे करके उन्होंने एजेंडा रखा कि पहला तीन बिलों नूं वापस लैण दी गल प्रक्रिया की होवे उहदे बारे गल करो दूजा एम एस पी की खरीद की गारंटी देने वास्ते किस तरह का कानून किस तरह का मैकेनिज्म बने उहदी गल करो फिर बाकी दो गल्लां यह बिल्कुल उन्होंने क्रम बारे गल करन दी गल कही है इस करके जदों तक तीन कानून वापस नहीं होते एम एस पी उत्ते लिखित आश्वासन सरकार कहती है नहीं ये खरीद की गारंटी कानून किस तरह होएगी उहदी गल अरजीत दारा ठीक है मेरे को पहिया मेरे को पहिया तोड़ी गल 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 मेरे को पहिया तोड़ी गल
कई बार कहते हैं इसी बात को, वो कहते ने कि सरकार ने किसानों दे दिया 10 गोलियां पॉइजन दिया, मुड़ के कहा कि चलो असि पंज वापस ले लेने, पंज तुसी खा लो, हुण फिर कहते देखो जी तुसी कोई भी एक भी लैण नूं तैयार नहीं, हुण तुसी दसो सरकार किसान किवें लै लैण जदों किसानों दिसी जांदा है जहर दी गोलियां ने, तुसी कहिंदे 10 दित्तियां सी पंज वापस लै लियां, ਉਹ ਵੀ ਪੰਜ ਨਾਲ ਨਹੀਂ ਚੱਲਦਾ, 10 ਦੀ 10 ਵਾਪਸ ਲੈਣੀ ਪੈਣੀ, ਕਿਸਾਨ ਨਹੀਂ ਖਾ ਸਕਦਾ, ਕਿਸਾਨ ਆਤਮਹੱਤਿਆ ਨਹੀਂ ਕਰ ਸਕਦਾ, ਕਿਸਾਨ ਦੇ ਉੱਤੇ ਜਿਹੜੇ ਤੁਸੀਂ ਡੈਥ ਵਾਰੰਟ ਜਾਰੀ ਕੀਤੇ ਨੇ ਕਾਨੂੰਨ ਲਿਆ ਕੇ ਤਿੰਨ, ਉਹ ਸਵੀਕਾਰ ਨਹੀਂ ਕਰ ਸਕਦਾ, ਜਿਵੇਂ ਕਿੰਗਰਾ ਜੀ ਨੇ ਕਿਹਾ, ਹਾਲਾਤ ਤਾਂ ਇਹ ਤਿੰਨ ਕਾਨੂੰਨਾਂ ਤੋਂ ਪਹਿਲਾਂ ਜਿਹੜੀ ਖਰਾਬ ਸੀ ਉਹਨੂੰ ਵੀ ਠੀਕ ਕਰਨ ਦੀ ਗੱਲ ਹੈ, ਇਸੇ ਕਰਕੇ ਐਮ ਐਸ ਪੀ ਦੇ ਖਰੀਦ ਦੀ ਗਾਰੰਟੀ ਦੇ ਕਾਨੂੰਨ ਦੀ ਗੱਲ ਕਿਸਾਨ ਕਰ ਰਹੇ ਨੇ ਤੇ ਅੱਜ ਤੋਂ ਨਹੀਂ ਕਰ ਰਹੇ, ਐਸੇ ਸਰਕਾਰ ਦੇ ਸਾਹਮਣੇ 2016-17 ਦੇ ਵਿੱਚ ਵੱਡੇ ਸਤਰ ਤੇ ਅੰਦੋਲਨ ਸ਼ੁਰੂ ਹੋ ਗਿਆ ਸੀ, ਰਾਜੂ ਸ਼ੇਟੀ ਨੇ ਲੋਕ ਸਭਾ ਦੇ ਵਿੱਚ ਬਿੱਲ ਪੇਸ਼ ਕਰ ਦਿੱਤਾ ਸੀ ਪ੍ਰਾਈਵੇਟ, ਇਹਨਾਂ ਕੋਲ ਡਰਾਫਟ ਮੋਦੀ ਸਾਹਿਬ ਕਰਦੇ ਰਹੇ, ਮੋਦੀ ਸਾਹਿਬ ਕਰਦੇ ਰਹੇ ਆਪ ਠੀਕ ਠੀਕ ਮੁੱਖ ਮੰਤਰੀ ਹੁੰਦਿਆਂ ਹੋਇਆਂ ਮੋਦੀ ਕਰਦੇ ਰਹੇ ਇਹੀ ਗੱਲ, ਮੁੱਖ ਮੰਤਰੀ ਹੁੰਦੇ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਨੂੰ ਚਿੱਠੀ ਲਿਖਦੇ ਰਹੇ ਕਿ ਐਮ ਐਸ ਪੀ ਦੀ ਗਾਰੰਟੀ ਦਿਓ ਖਰੀਦੀ, ਮੈਂ ਆ ਰਿਹਾ ਦੁਆਨੰਦ ਮਰੋੜਾ ਜੀ ਆ ਰਿਹਾ, ਬਾਕੀ ਕਿਸੇ ਦੀ ਨਹੀਂ ਤਾਂ ਠੀਕ ਠੀਕ ਦੁਆਨੰਦ ਮਰੋੜਾ ਜੀ, ਸਰ ਮੈਨੂੰ ਇੱਕ ਸਵਾਲ ਦਾ ਜਵਾਬ ਦਿਓ ਤੁਸੀਂ ਦੁਆਨੰਦ ਮਰੋੜਾ ਜੀ, ਤੁਸੀਂ ਤਾਂ ਬਹੁਤ ਇਹਨੂੰ ਸਾਰਾ ਚੀਜ਼ਾਂ ਨੂੰ ਕੋਖਿਆ ਹੋਇਆ, ਇਹ ਇਕੱਲਾ ਪ੍ਰੋਡਿਊਸਰ ਦਾ ਮਾਮਲਾ ਹੈ, ਖੇਤੀ ਕਾਨੂੰਨ ਹੈ ਜਿਹੜੇ ਪ੍ਰੋਡਿਊਸਰ ਮਤਲਬ ਕਿਸਾਨ ਦਾ ਮਾਮਲਾ ਜਿਹੜਾ ਪ੍ਰੋਡਕਸ਼ਨ ਕਰਦਾ ਪਿਆ, ਜਾਂ ਕੰਜ਼ਿਊਮਰ ਦਾ ਮਾਮਲਾ ਵੀ ਤੁਹਾਨੂੰ ਲੱਗਦਾ ਪਿਆ, ਇਹ ਤਿੰਨੇ ਕਾਨੂੰਨਾਂ ਦਾ ਜ਼ਿਕਰ ਕਰਦਾ ਪਿਆ ਮੈਂ ਦੁਆਨੰਦ ਅਰੋੜਾ ਜੀ,
प्रोड्यूसर ते कंज्यूमर दोनों का मामला लगता है कि कल्ला प्रोड्यूसर का मामला? दीवान जी देखो ऐसा है कि कल्ला प्रोड्यूसर का है लेकिन इन्दे च जिस तरह मैं पहले कहा कोई नुकसान नहीं होगा सर जे जखीरेबाजी हो जूगी कंज्यूमर नूं कोई भाव वध नहीं मिलूगा जे 25-30 रुपए 35 रुपए किलो आटा मिलता पिया नूं अज दी तरीक विच कल नूं 50-60 80 नहीं होगा सर दवान जी जवाब देना चाहना किंगरा साहब ने कहा जी मैं सारे संद गिन लूंगा मेरे तो वड्डा किसान नहीं हो सकता पर राहुल गांधी तो इन्हों भुल गया इन्हों के 2 करोड़ के हस्ताक्षर तो करवाए नहीं किंगरा साहब के किते है जी किते है डिजिटल सिग्नेचर है सारे चलो दवान मरोड़ा जी आप हम दस्तखत गिन लग पे सर दस्तखत गिन लग पे पहले आप वोटा कहते हम दस्तखत गिन लग पे सर आप इतनी डिबेट करी जावे फिर अरजीत द्वारा जी लास्ट कमेंट चाहिए अरजीत द्वारा जी एक बड़ा महत्वपूर्ण सवाल है सर तुम लोग गुमराह करते पे सर दवान अरोड़ा जी कह रहे कला प्रोड्यूसर का मामला है तुम सर कंज्यूमर बेच एवं ले जाने सर मैं उम्मीद करता कि अरोड़ा जी ने हुण तक नहीं पढ़िया होगा तो हुण पढ़ लैणगे या फिर थोड़ा जिहा संवेदनशील होणगे ते गल नूं सच्ची गल कहण वास्ते थोड़ा हौसला कर लैणगे ते शायद ये जाणदे भी होणगे असल दे विच जिहड़ा एसेंशियल कमोडिटीज एक्ट है हुण तक सी जमाखोरी नहीं करदे कर सकदे उस तों बाद भी करप्शन करके या कानून की ठीक पालना ना होण करके रेट जिहड़े किस तरह स्टोर करके जमाखोरी करके वधाए जांदे ने ये अरोड़ा जी कह रहे ने हुण इन्हां ने की कीता इन्हां ने कहा जमाखोरी करन दी छूट कोई रोक टोक नहीं हुण इन्हां नूं पुछो जे कहिंदे ने जदों रोक टोक सीगी जमाखोरी लिमिट तों वध नहीं हो सकदी सी उहदे उत्ते कानून सी पाबंदी सी उदों तां 10 रुपए वाला प्याज 90 रुपए 80 रुपए दस्से जांदे ने ते जदों इन्हां ने कहा अंबानी अडानी या किसी कारपोरेट कोल कोई लिमिट नहीं होएगी ते उह जदों इकट्ठा कर लेगा उस तों किस रेट च बेचेगा तुसीं इन्हां नूं शायद खेती नाल कोई वास्ता नहीं गा ते समझणगे नहीं ते हर्षद मेहते वाली गल कर लैणा याद जदों शेयर मार्केट दे विच खेड हो सकदा जे इकट्ठा कर लेवे तां बेचूगा ना किसान आलू जिहड़ा सड़कां ते सुटदा रहा तुहाडे कोल व्यवस्था नहीं होई कांग्रेस कोल व्यवस्था नहीं होई सरकार कोल अज तक व्यवस्था नहीं होई करजा दे दिओ ना किसान नूं हेल्प कर दिओ संघर्ष बैठकां ते रेड़कां बरकरार है पर 6 गेड़ दीआं बैठकां तों बाद एक चीज सानूं समझ नहीं पवेगी कुछ तस्वीरां जिहड़ियां मन नूं तसल्ली देण वालियां हो सकदियां जे इस नूं तसल्ली इस तरीके अगे वधाया जाए कि कट्ठे खाना खाण दीआं तस्वीरां जिहड़ियां पहलां होर तरीके नाल वायरल होईआं सी हुण होर तरीके नाल वायरल हो रही इस नूं थोड़ा जिहा अगे वधे कदम मन्ने जा सकते हैं पर जे 4 नुकाती एजेंडे दे विच्चों 50% ते कुछ सहमति बनदी दिखाई दिंदी पई है तो इस नूं बेसिट्टा नहीं किया जा सकता गा इस नूं इह मन्निया जा सकता है कि कुछ गलबात अगे तुरदी पई है पर नवां साल उस सड़कां ते ही बीतेगा किसान दा ते इस सब दे विचाले खबर यह भी हो सकती है कि किसान जथेबंदियां भी कुछ अपने आप नूं नरम कर लैन जिहड़ा ट्रैक्टर मार्च है हो सकता है उहदे विच कोई तब्दीलियां कीतियां जाण वह मुलतवी किया जा सकता है होर जिहड़े इन्हां ने प्रोग्राम लीक होए हो सकता उहदे ते थोड़ा जिहा पिछे हटाया जा सकता होवे केंद्र सरकार कह रही अंदोलन खत्म किया जाए पर किसान जथेबंदियां कह रही जो तक खेती नूं रद्द नहीं होणगे अंदोलन खत्म नहीं होवेगा हुण कमेटी बनाउण दी गल भी अगे तुर रही है पराली वाले ऑर्डिनेंस का जिक्र हो रहा है बिजली सोध बिल का जिक्र हो रहा है इस सब दे विचाले खेती कानून जिहड़ी पहली मंग है 4 नुकाती एजेंडे की उस ते जदों फैसला होवेगा किसान कहिंदे उदों पिछे हटांगे पर जिहड़ा मूल सवाल असीं कीता सी खेती कानूनां ते केंद्र मजबूर क्यों है उस सवाल का जवाब तुहानूं इस डिबेट विच जरूर मिलिया होवेगा मैनूं उम्मीद है बहुत-बहुत